ਬਾਬਾ ਜੀ, ਮੇਰਾ ਪਹਿਲਾ ਕੁਐਸਚਨ ਹੈ, ਮੈਨੂੰ ਪਾਸਟ ਵਿੱਚ ਇੱਕ ਓਪਰਚੁਨਿਟੀ ਮਿਲੀ ਸੀ ਕਿ ਮੈਂ ਫੋਰਨ ਜਾ ਕੇ ਸਟੱਡੀ ਕਰਾਂ, ਬਟ ਮੈਂ ਉਹਨੂੰ ਮਨਾ ਕਰਤਾ। ਬਟ ਨਾਓ ਹੁਣ ਮੇਰੇ ਫਰੈਂਡਸ ਕਹਿੰਦੇ ਨੇ ਕਿ ਤੂੰ ਬਹੁਤ ਵੱਡੀ ਗਲਤੀ ਕੀਤੀ। ਕੀ ਮੈਂ ਗਲਤੀ ਕੀਤੀ? ਤੇ ਬੇਟਾ ਗਲਤੀ ਕਾਹਦੀ ਹੈਗੀ ਹੈ? ਸਾਰਿਆਂ ਨੂੰ ਪਤਾ ਨਹੀਂ ਕਿਹੜਾ ਚਾਅ ਲੱਗਿਆ ਹੋਇਆ ਕਿ ਸਾਰੇ ਬਾਹਰ ਭੱਜ ਜਾਓ। ਸੋ ਇਸ ਕਰਕੇ ਬੇਟਾ ਆਪਾਂ ਦੇਖਣਾ ਹੈਗਾ ਕਿ ਅੱਗੇ ਸਾਡਾ ਕੀ ਫਿਊਚਰ ਹੈਗਾ। ਜੇ ਜਿੰਨੀ ਮਿਹਨਤ ਆਪਾਂ ਬਾਹਰ ਜਾ ਕੇ ਕਰਦੇ ਹਾਂ ਨਾ, ਜੇ ਉਨੀ ਮਿਹਨਤ ਆਪਾਂ ਇੱਥੇ ਕਰੀਏ ਤਾਂ ਉਨੇ ਸਕਸੈਸਫੁਲ ਹੋਵਾਂਗੇ। ਉੱਥੇ ਜਾ ਕੇ ਇਨਸਾਨ ਸਾਰਾ ਕੁਝ ਕਰਦਾ ਹੈ, ਇੱਥੇ ਸਾਨੂੰ ਕੀ ਕਹਿੰਦੇ ਹੈ, ਸਾਡਾ ਸਾਰਾ ਕੁਝ ਯਾਦ ਆ ਜਾਂਦਾ ਕਿ ਮੈਂ ਆਹ ਨਹੀਂ ਕਰਨਾ, ਆਹ ਨਹੀਂ ਕਰਨਾ। ਬੇਟਾ ਮਿਲੂਗਾ ਤਾਂ ਮਿਹਨਤ ਦਾ ਹੀ ਮਿਲੂਗਾ ਨਾ, ਭਾਵੇਂ ਇੱਥੇ ਕਰੀਏ ਭਾਵੇਂ ਉੱਥੇ ਕਰੀਏ। ਬਾਬਾ ਜੀ, ਮੇਰਾ ਸੈਕਿੰਡ ਕੁਐਸਚਨ ਹੈ, ਜਿਵੇਂ ਮੇਰੇ ਵਰਗੇ ਯੂਥ ਜਿਨ੍ਹਾਂ ਨੂੰ ਨਾਮਦਾਨ ਨਹੀਂ ਮਿਲਿਆ ਤਾਂ ਉਹ ਕਾਹਦਾ ਮਤਲਬ ਪਾਠ ਕਰਨ ਜਾਂ ਨਹੀਂ ਬੇਟਾ, ਤੁਸੀਂ ਆਪਣੀ ਨੀਂਹ ਤਾਂ ਬਣਾਓ, ਚੰਗੇ ਇਨਸਾਨ ਬਣਨਾ ਤਾਂ ਸਿੱਖੋ ਬੇਟਾ। ਜੇ ਨੀਂਹ ਚੰਗੀ ਹੋਊਗੀ ਤਾਂ ਹੀ ਨਿਭਾ ਪਾਵਾਂਗੇ, ਨਹੀਂ ਤਾਂ ਕਿੱਥੋਂ ਨਿਭਾ ਪਾਵਾਂਗੇ ਬੇਟਾ। ਬਾਬਾ ਜੀ, ਭਜਨ ਸਿਮਰਨ ਨਹੀਂ ਕਰ ਹੁੰਦਾ ਜੀ। ਇਹ ਖਤਮ ਨਹੀਂ ਹੁੰਦਾ, ਉਹ ਤਾਂ ਬਹੁਤ ਚੰਗੀ ਗੱਲ ਹੈ। ਕਰ ਨਹੀਂ ਹੁੰਦਾ ਜੀ। ਨਹੀਂ ਬੇਟਾ, ਇਹ ਤਾਂ ਆਪਾਂ ਕਰਨਾ ਹੀ ਹੈ ਬੇਟਾ, ਇਹ ਕੋਈ ਹੋਰ ਨਹੀਂ ਕਰੂਗਾ ਸਾਡੇ ਵਾਸਤੇ। ਆਪਾਂ ਕਿਸੇ ਗਲਤ ਫਹਿਮੀ 'ਚ ਨਾ ਰਹੀਏ ਬੇਟਾ। ਹੁਣ ਜਿਵੇਂ ਦੇਖੋ, ਮੈਂ ਤੁਹਾਡੇ ਵਾਸਤੇ ਰੋਟੀ ਨਹੀਂ ਖਾ ਸਕਦਾ, ਰੋਟੀ ਤਾਂ ਤੁਹਾਨੂੰ ਖਾਣੀ ਪਊਗੀ ਤਾਂ ਹੀ ਤਾਕਤ ਆਊਗੀ ਨਾ। ਉਸੇ ਤਰ੍ਹਾਂ ਬੇਟਾ ਭਜਨ ਸਿਮਰਨ ਅਸੀਂ ਆਪ ਕਰਨਾ ਹੈ। ਜਿੰਨਾ ਚਿਰ ਅਸੀਂ ਖੁਦ ਨਹੀਂ ਕਰਾਂਗੇ, ਸਾਨੂੰ ਕਿਸੇ ਚੀਜ਼ ਦਾ ਹੋਰ ਸਹਾਰਾ ਨਹੀਂ ਮਿਲ ਸਕਦਾ। ਇਹ ਤਾਂ ਵਕਤ ਕੱਢ ਕੇ ਨਾ ਜ਼ਰੂਰ ਕਰੋ ਤੁਸੀਂ। ਜੀ ਬਾਬਾ ਜੀ, ਫੈਮਿਲੀ ਤੇ ਦਇਆ ਮਿਹਰ ਬਣਾਈ ਰੱਖਿਆ ਜੀ। ਰਾਧਾ ਸਵਾਮੀ ਜੀ। ਬਾਬਾ ਜੀ, ਮੈਂ ਮਹਾਰਾਜ ਜੀ ਤੋਂ ਸ਼ਬਦ ਨਾਮ ਲਿਆ ਜੀ। ਮੇਰੀ ਪਹਿਲਾਂ ਬਹੁਤ ਚੜ੍ਹਾਈ ਤੀ ਜੀ, ਪਰ ਪਤਾ ਨਹੀਂ ਹੁਣ ਮੇਰੇ ਤੋਂ ਬੈਠਿਆ ਵੀ ਨਹੀਂ ਜਾਂਦਾ, ਨਾ ਮੈਨੂੰ ਪਹਿਲਾਂ ਤਾਰਾ ਮੰਡਲ ਤੱਕ ਸਾਰੇ ਮੈਂ ਲੰਘ ਗਿਆ ਸੀ, ਪਰ ਹੁਣ ਮੇਰੇ 'ਤੇ ਭਜਨ ਸਿਮਰਨ ਨਹੀਂ ਹੁੰਦਾ। ਬਾਬਾ ਜੀ ਮੇਰੇ 'ਤੇ ਦਇਆ ਕਰੋ। ਭਾਈ ਸਾਹਿਬ, ਮਾਲਿਕ ਕੋਈ ਚੀਜ਼ ਦੇ ਕੇ ਨਾ ਵਾਪਸ ਨਹੀਂ ਲੈਂਦਾ। ਇਹ ਨਹੀਂ ਕਿ ਉਹਨੇ ਇੱਕ ਤੋਂ ਲੈ ਕੇ ਦੂਜੇ ਨੂੰ ਦੇਣੀ ਹੈ। ਜੋ ਤੁਹਾਡੇ ਹੱਕ ਦੀ ਚੀਜ਼ ਹੈ, ਤੁਹਾਡੇ ਵਾਸਤੇ ਹੀ ਰੱਖੀ ਵੀ ਹੈ। ਹੁਣ ਸਾਡਾ ਧਿਆਨ ਭਟਕ ਜਾਂਦਾ ਬੇਟਾ। ਹੁਣ ਮੈਂ ਤੁਹਾਡੇ ਸਾਹਮਣੇ ਬੈਠਾ, ਮੇਰੀ ਸ਼ਕਲ ਦਿਖਾਈ ਦੇ ਰਹੀ ਹੈ, ਤੁਸੀਂ ਆਪਣਾ ਚਿਹਰਾ ਉੱਧਰ ਕਰਕੇ ਕਹੋ ਜੀ ਕਿੱਥੇ ਉੱਠ ਕੇ ਚਲੇ ਗਏ, ਮੈਂ ਤਾਂ ਨਹੀਂ ਗਿਆ। ਤੁਹਾਡਾ ਧਿਆਨ ਦੂਜੇ ਪਾਸੇ ਹੋ ਗਿਆ। ਸੋ ਧਿਆਨ ਦੀ ਗੱਲ ਹੈ, ਆਪਾਂ ਧਿਆਨ ਵਾਪਸ ਲਿਆਵਾਂਗੇ, ਉਹੀ ਚੀਜ਼ ਦੁਬਾਰਾ ਮਿਲ ਜੂਗੀ ਬੇਟਾ। ਅਰਦਾਸ। ਬਾਬਾ ਜੀ, ਤੁਹਾਡੀ ਦਇਆ ਮੇਰੇ ਨਾਲ ਮੇਰਾ ਭਜਨ ਸਿਮਰਨ ਬਹੁਤ ਵਧੀਆ ਚੱਲਦਾ ਰਿਹਾ ਜੀ। ਬਹੁਤ ਟਾਈਮ ਤੋਂ ਮਤਲਬ ਇੰਨੀ ਕੁ ਦਇਆ ਮੇਰੇ ਸੀ ਬਾਬਾ ਜੀ ਕਿ ਮੈਂ ਜਦੋਂ ਰੋਟੀ ਖਾਣ ਲਈ ਸਿਮਰਨ ਕਰਦੀ ਸੀ ਨਾ, ਉਦੋਂ ਵੀ ਮੇਰਾ ਮਨ ਜੁੜ ਜਾਂਦਾ ਸੀ। ਇੰਨਾ ਮਨ ਜੁੜਦਾ ਸੀ ਕਿ ਤੁਹਾਨੂੰ ਦੱਸ ਨਹੀਂ ਸਕਦੀ। ਪਰ ਬਾਬਾ ਜੀ, ਮੇਰੀ ਜ਼ਿੰਦਗੀ 'ਚ ਜਦੋਂ ਦੀ ਮੈਂ ਮਤਲਬ ਬਚਪਨ ਤੋਂ ਲੈ ਕੇ ਜਵਾਨ ਬੁਢਾਪਾ ਵੀ ਆ ਗਿਆ, ਬਾਬਾ ਜੀ ਗੈਬੀ ਤਾਕਤਾਂ ਦੀਆਂ ਇੰਨੀਆਂ ਕੁ ਹਨੇਰੀਆਂ ਝੁੱਲ ਜਾਂਦੀਆਂ ਨੇ ਨਾ, ਫਿਰ ਭਜਨ ਸਿਮਰਨ ਬੰਦ ਹੋ ਜਾਂਦਾ ਅਤੇ ਮਨ ਪੱਥਰ ਹੋ ਜਾਂਦਾ। ਪਰਮਾਰਥ ਵਾਲੇ ਪਾਸੇ ਮਨ ਉਲਟੀਆਂ ਸਿੱਧੀਆਂ ਗੱਲਾਂ ਸੋਚਣ ਲੱਗ ਜਾਂਦਾ ਹੈ। ਬੇਟਾ, ਇਹ ਆਪਣੀ ਕਮਜ਼ੋਰੀ ਹੈ। ਮੈਂ ਬੇਨਤੀ ਕੀਤੀ ਨਾ ਕਿ ਮਾਲਿਕ ਕੋਈ ਚੀਜ਼ ਦੇ ਕੇ ਵਾਪਸ ਨਹੀਂ ਲੈਂਦਾ, ਸਾਡਾ ਧਿਆਨ ਭਟਕ ਜਾਂਦਾ ਹੈ। ਹੁਣ ਬੇਟਾ, ਰੋਜ਼ ਤਾਂ ਸੂਰਜ ਨਹੀਂ ਨਿਕਲਦਾ, ਕਦੇ ਬੱਦਲ ਆ ਜਾਂਦੇ ਆ, ਬਾਰਿਸ਼ ਆ ਜਾਂਦੀ ਹੈ, ਮਗਰ ਇਹਦਾ ਇਹ ਮਤਲਬ ਤਾਂ ਨਹੀਂ ਕਿ ਸੂਰਜ ਚਲੇ ਗਿਆ। ਸੋ ਇਹ ਉਤਾਰ ਚੜਾਅ ਜ਼ਿੰਦਗੀ 'ਚ ਆਉਂਦੇ ਰਹਿਣਗੇ। ਆਪਾਂ ਇਹਨਾਂ ਦੇ ਬਾਵਜੂਦ ਭਜਨ ਸਿਮਰਨ ਕਰਨਾ। ਭਜਨ ਸਿਮਰਨ ਕਰਾਂਗੇ, ਸਹਾਰਾ ਮਿਲੂਗਾ ਤਾਂ ਹੀ ਨਿਭਾ ਪਾਵਾਂਗੇ। ਅਸੀਂ ਸੋਚਦੇ ਹਾਂ ਜਦੋਂ ਸਾਰਾ ਕੁਝ ਠੀਕ ਹੋ ਗਿਆ, ਬੇਟਾ ਸਾਰਾ ਕੁਝ ਠੀਕ ਹੋ ਗਿਆ ਫਿਰ ਤਾਂ ਲੋੜ ਨਹੀਂ ਨਾ ਰਹਿਣੀ। ਸੋ ਇਸ ਕਰਕੇ ਕਰੀ ਚੱਲੋ, ਇਹੀ ਆਪਣਾ ਸਹਾਰਾ ਹੈ। ਬਾਬਾ ਜੀ, ਆ 3-4 ਮਹੀਨੇ ਤੋਂ ਇੰਨਾ ਕੁ ਇਹ ਅਸਰ ਹੋ ਗਿਆ ਨਾ ਕਿ ਮੈਂ ਫਿਰ ਹੋਰ ਕੋਈ ਚਾਰਾ ਨਹੀਂ ਚੱਲਿਆ। ਕਰੋਨਾ ਕਰਕੇ ਉਹ ਬੰਦ ਸੀ ਸੇਵਾ। ਫਿਰ ਮੈਂ ਮਤਲਬ 40 ਦਿਨ ਦਾ ਸ਼ੁਰੂ ਕਰਤਾ, ਇੱਕ ਜਗ੍ਹਾ 'ਤੇ ਬੈਠ ਕੇ ਸਿਮਰਨ ਕਰਨਾ। 40 ਦਿਨ ਬਾਬਾ ਜੀ ਪੂਰੇ ਹੋ ਗਏ, ਪਰ ਸਿਰ ਘੁਮਾ ਕੇ ਸਰੀਰ ਹਿਲਾ ਕੇ ਉਹਨਾਂ ਨੇ ਕੁਛ ਨਹੀਂ ਹੁੰਦਾ ਬੇਟਾ। ਆਪਾਂ ਐਵੇਂ ਆਪਣੇ ਉੱਤੇ ਦਬਾਅ ਲੈ ਲੈਂਦੇ ਹਾਂ, ਫਿਕਰਾਂ ਵਿੱਚ ਪੈ ਜਾਂਦੇ ਹਾਂ, ਕੁਛ ਨਹੀਂ ਹੁੰਦਾ। ਦੇਖੋ, ਭਜਨ ਸਿਮਰਨ ਦਾ ਤਾਲੁਕ ਆਤਮਾ ਦੇ ਨਾਲ ਹੈ। ਭਜਨ ਸਿਮਰਨ ਦਾ ਤਾਲੁਕ ਮਾਲਿਕ ਦੇ ਨਾਲ ਪ੍ਰੇਮ ਔਰ ਪਿਆਰ ਦਾ ਰਿਸ਼ਤਾ ਜੋੜਨ 'ਤੇ ਹੈ। ਹੁਣ ਜਦੋਂ ਤੁਸੀਂ ਆਪਣੇ ਬੱਚਿਆਂ ਨੂੰ, ਮਾਂ ਬਾਪ ਨੂੰ ਪਿਆਰ ਕਰਦੇ ਹੋ, ਉਹਦੇ ਵਿੱਚ ਸਿਰ ਤਾਂ ਨਹੀਂ ਚੱਕਰਾਂਦਾ। ਇਹ ਤਾਂ ਜਦੋਂ ਆਪਾਂ ਜਿਸਮ ਨੂੰ ਪ੍ਰੈਸ਼ਰ ਪਾਉਂਦੇ ਹਾਂ ਨਾ, ਤਾਂ ਇਹ ਚੀਜ਼ਾਂ ਹੁੰਦੀਆਂ। ਮਗਰ ਜੇ ਆਪਾਂ ਉਸ ਮਾਲਿਕ ਦੇ ਨਾਲ ਰਿਸ਼ਤਾ ਜੋੜਨਾ ਹੈ, ਪ੍ਰੇਮ ਔਰ ਪਿਆਰ ਦੀ ਅਵਸਥਾ ਬਣਾਉਣੀ ਹੈ, ਉਹਦੇ ਵਿੱਚ ਕੋਈ ਦੁੱਖ ਤਕਲੀਫ ਨਹੀਂ ਆ ਸਕਦੀ ਆਪਾਂ ਨੂੰ। ਤੇ ਬਾਬਾ ਜੀ, ਹਮੇਸ਼ਾ ਹੀ ਦਇਆ ਮਿਹਰ ਦਾ ਹੱਥ ਰੱਖਿਓ। ਮੈਂ ਜ਼ਿੰਦਗੀ 'ਚ ਬੜੇ ਦੁੱਖ ਵੇਖੇ ਨੇ, ਸੁੱਖ ਇੱਕ ਸਿਰਫ ਤੁਹਾਡੇ ਚਰਨਾਂ 'ਚ ਹੀ ਵੇਖਿਆ ਬਾਬਾ ਜੀ। ਤੇ ਬਾਬਾ ਜੀ, ਬਸ ਬੱਚਾ ਬਹੁਤ ਲੈ ਕੇ ਬਸ ਬੁਢਾਪਾ ਸੌਖਾ ਕਰ ਦਿਓ ਅਤੇ ਭਜਨ ਸਿਮਰਨ ਨਾਲ ਇੰਨਾ ਕੁ ਜੋੜ ਦਿਓ ਕਿ ਮੈਂ ਦੁਨੀਆ ਵੱਲ ਵੇਖਾਂ ਵੀ ਨਾ। ਘਬਰਾਈ ਦਾ ਨਹੀਂ ਹੁੰਦਾ,
ਹਿੰਮਤ ਰੱਖੀ ਦੀ ਹੁੰਦੀ ਹੈ। ਬਾਬਾ ਜੀ ਮੇਰੀ ਅਰਜ਼ ਹੈ ਤੁਹਾਡੇ ਅੱਗੇ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਹਾਰੇ ਲਿਖੇ ਬਾਬਾ ਜੀ, ਬਖਸ਼ ਲਓ ਭੁੱਲਣਹਾਰ ਹਾਂ ਬਾਬਾ ਜੀ। ਬੇਟਾ ਸਿਰਫ ਕਹਿਣ ਦੇ ਨਾਲ ਨਹੀਂ, ਕਰਨੀ ਦੇ ਨਾਲ ਹੋਊਗਾ। ਜਿੰਨਾ ਚਿਰ ਆਪਾਂ ਇਹ ਸਭ ਚੀਜ਼ਾਂ ਨੂੰ ਨਾ ਆਪਣੀ ਕਰਨੀ ਵਿੱਚ ਜ਼ਾਹਿਰ ਨਹੀਂ ਕਰਾਂਗੇ, ਹੁਣ ਬੱਚਾ ਬਥੇਰਾ ਕੁਝ ਕਹਿ ਦਿੰਦਾ, ਮਗਰ ਜਿੰਨਾ ਚਿਰ ਉਹਨੂੰ ਆਪਣੀ ਕਰਨੀ ਵਿੱਚ ਜ਼ਾਹਿਰ ਨਹੀਂ ਕਰੂਗਾ ਕਿਵੇਂ ਮਿਲੂਗਾ ਬੇਟਾ ਆਪਾਂ ਨੂੰ? ਬਾਬਾ ਜੀ ਮੈਂ ਪੈਰ ਪੈਰ ਤੇ ਗਲਤੀ ਕਰਦਾ ਬਾਬਾ ਜੀ। ਨਹੀਂ ਬੇਟਾ, ਗਲਤੀਆਂ ਤੋਂ ਸਿੱਖੋ, ਇਸੇ ਕਰਕੇ ਤਾਂ ਮਾਲਿਕ ਨੇ ਵਿਵੇਕ ਦੀ ਤਾਕਤ ਦਿੱਤੀ ਹੈ। ਹੁਣ ਜੇ ਆਪਾਂ ਵਿਵੇਕ ਦੇਖੋ, ਇਨਸਾਨ ਦਾ ਔਰ ਜਾਨਵਰਾਂ ਦਾ ਕੀ ਫਰਕ ਹੈ ਕਿ ਇਨਸਾਨ ਨੂੰ ਵਿਵੇਕ ਮਿਲਿਆ। ਹੁਣ ਜੇ ਆਪਾਂ ਵਿਵੇਕ ਇਸਤੇਮਾਲ ਹੀ ਨਾ ਕੀਤਾ, ਆਪਣਾ ਚੰਗਾ ਔਰ ਬੁਰਾ ਹੀ ਨਾ ਸਮਝ ਸਕੇ, ਤਾਂ ਫਿਰ ਅਸੀਂ ਤਾਂ ਨਿਚਲੀ ਜਨੂੰ ਵਰਗੇ ਹੋ ਗਏ ਨਾ ਜੀ ਸੋ ਇਸ ਕਰਕੇ ਬੇਟਾ ਸਮਝੋ ਜੀ ਔਰ ਆਪਣਾ ਜ਼ਿੰਦਗੀ ਨੂੰ ਸਵਾਰਨ ਦੀ ਕੋਸ਼ਿਸ਼ ਕਰੋ। ਜੀ ਬਾਬਾ ਜੀ ਨਾਮਦਾਨ ਦੀ ਬਖਸ਼ਿਸ਼ ਕਰਨਾ। ਬਾਬਾ ਜੀ ਮੇਰਾ ਪਹਿਲਾ ਸਵਾਲ ਹੈ ਕਿ ਸਾਥੋਂ ਸੇਵਾ ਕਰਦਿਆਂ ਕਈ ਵਾਰ ਗਲਤੀ ਜਾਂ ਬਗੈਰ ਗਲਤੀ ਤੋਂ ਕਈ ਤਰ੍ਹਾਂ ਦੇ ਜੀਵ ਪੈਰਾਂ ਵਿੱਚ ਆ ਕੇ ਮਰ ਜਾਂਦੇ ਨੇ, ਕਿ ਇਹਨਾਂ ਨਾਲ ਵੀ ਸਾਡੇ ਕਰਮ ਬਣਦੇ ਨੇ? ਬੇਟਾ ਕਰਮ ਤਾਂ ਬਣ ਗਏ, ਕਰਮ ਤਾਂ ਤੁਸੀਂ ਸਾਹ ਵੀ ਲੈ ਰਹੇ ਹੋ ਨਾ, ਇਹਦੇ ਨਾਲ ਵੀ ਕਰਮ ਬਣ ਰਹੇ ਆ। ਮਗਰ ਕਈ ਕਰਮ ਇਹੋ ਜਿਹੇ ਆ ਜਿਨ੍ਹਾਂ ਦਾ ਬੋਝ ਇਨਸਾਨ ਚੁੱਕ ਸਕਦਾ ਹੈ, ਕਈ ਕਰਮ ਇਹੋ ਜਿਹੇ ਆ ਜਿਹਦੇ ਬੋਝ ਨੀਚੇ ਆਪਾਂ ਦਬ ਜਾਵਾਂਗੇ ਬੇਟਾ, ਠੀਕ ਹੈ ਨਾ। ਇਸ ਕਰਕੇ ਆਪਾਂ ਇਹੋ ਜਿਹੀ ਅਵਸਥਾ ਰੱਖੀਏ ਕਿ ਅਸੀਂ ਜਾਣ ਕੇ ਕਿਸੇ ਚੀਜ਼ ਦੀ ਹੱਤਿਆ ਨਹੀਂ ਕਰਨੀ, ਅਣਜਾਣੇ ਵਿੱਚ ਹੋ ਜਾਂਦੀ ਹੈਗੀ ਹੈ। ਹੁਣ ਆਪਾਂ ਚੱਲਦੇ ਹਾਂ, ਕੋਈ ਚੀਜ਼ ਨੀਚੇ ਆ ਗਈ, ਕੀੜੀ ਨੀਚੇ ਆ ਗਈ ਜਾਂ ਹੋਰ ਕੁਛ ਆ ਗਿਆ, ਇਹ ਜ਼ਿੰਦਗੀ ਦਾ ਹਿੱਸਾ ਹੈਗਾ। ਬਾਬਾ ਜੀ ਮੇਰਾ ਦੂਸਰਾ ਸਵਾਲ ਹੈ ਕਿ ਮੇਰਾ ਮਨ ਕੰਟਰੋਲ ਵਿੱਚ ਨਹੀਂ ਰਹਿੰਦਾ ਜੀ। ਕਿੱਧਰ ਜਾਂਦਾ ਹੈ ਬੇਟਾ? ਇਸੇ ਕਰਕੇ ਤਾਂ ਭਜਨ ਸਿਮਰਨ ਦਿੱਤਾ ਆਪਾਂ ਨੂੰ ਕਿ ਮਨ ਨੂੰ ਕਾਬੂ ਕਰੀਏ, ਠੀਕ ਹੈ ਨਾ। ਆਪਾਂ ਦੇਖੋ ਬੇਟਾ, ਸਾਰੀ ਉਮਰ ਕਿਸੇ ਹੋਰ ਦੀ ਚਾਕਰੀ ਕਰਨੀ ਹੈ ਕਿ ਬਾਗਡੋਰ ਆਪਣੇ ਹੱਥ 'ਚ ਲੈਣੀ ਹੈ? ਤੇ ਜੇ ਆਪਣੇ ਹੱਥ 'ਚ ਲੈਣੀ ਹੈ ਤਾਂ ਫਿਰ ਮਨ ਕਾਬੂ ਕਰਨਾ ਪਊਗਾ ਨਾ। ਆਪਾਂ ਤਾਂ ਮਨ ਦੀ ਚਾਕਰੀ 'ਚ ਲੱਗੇ ਹੋਏ ਹਾਂ। ਹੁਣ ਮਨ ਦੀ ਚਾਕਰੀ ਕਰਾਂਗੇ ਤਾਂ ਮਨ ਤਾਂ ਆਪਣੇ ਵੱਲ ਖਿੱਚੂਗਾ। ਆਪਾਂ ਦੇਖਣਾ ਕਿ ਸਾਡੇ ਵਾਸਤੇ ਕੀ ਚੰਗਾ ਬੇਟਾ। ਇਨਸਾਨ ਆਪਣਾ ਭਲਾ ਦੇਖੂਗਾ ਤਾਂ ਹੀ ਅੱਗੇ ਵੱਧ ਸਕੂਗਾ। ਸੋ ਸੋਚ ਸਮਝ ਕੇ ਕਦਮ ਰੱਖੋ। ਬਾਬਾ ਜੀ ਆਪਣੀ ਦਇਆ ਮੇਰੇ ਤੇ ਮੇਰੇ ਪਰਿਵਾਰ ਤੇ ਬਣੇ ਰੱਖਣਾ, ਨਾਮਦਾਨ ਦੀ ਬਖਸ਼ਿਸ਼ ਕਰਨਾ। ਭੁੱਲਣਹਾਰ ਹਾਂ ਤੇ ਤੂੰ ਬਖਸ਼ਣਹਾਰ ਹੈ, ਬਖਸ਼ ਲੈ ਬਖਸ਼ ਲੈ ਬਖਸ਼ ਲੈ। ਬਾਬਾ ਜੀ ਸਵਾਲ ਤਾਂ ਕੋਈ ਨਹੀਂ ਹੈ, ਮੈਂ ਤਾਂ ਮੰਗਤਾ ਬਣ ਕੇ ਆਇਆ। ਜ਼ਿੰਦਗੀ ਹੁਣ ਜਿੱਦਾਂ ਸ਼ਾਮਾਂ ਵੱਲ ਨੂੰ ਜਾ ਰਹੀ ਹੈ, ਬਸ ਰਾਗ ਦੇ ਦਿਓ ਤੇ ਪਿਆਰ ਦੇ ਦਿਓ, ਭਾਈ ਸਾਹਿਬ ਇੰਨਾ ਪਿਆਰ ਦੇ ਦਿਓ ਵੀ ਬਸ ਕਮਲਾ ਹੀ ਹੋ ਜਾਵਾਂ। ਨਹੀਂ, ਮੰਗਤੇ ਤਾਂ ਆਪਾਂ ਸਾਰੇ ਹੀ ਹਾਂ ਬੇਟਾ। ਆਪਾਂ ਦੇਖੋ ਭਿਖਾਰੀਆਂ ਦੀ ਤਰ੍ਹਾਂ ਮਾਲਿਕ ਤੋਂ ਹਰ ਵਕਤ ਭੀਖ ਹੀ ਮੰਗਦੇ ਹਾਂ ਕਿ ਬਖਸ਼ ਲੈ ਬੇਟਾ। ਹੁਣ ਅਹਿਸਾਸ ਦੀ ਗੱਲ ਹੈ, ਕਈ ਉਸ ਚੀਜ਼ ਨੂੰ ਸਮਝ ਲੈਂਦੇ ਆ ਔਰ ਕਈਆਂ ਨੂੰ ਸਮਝ ਨਹੀਂ। ਕਈ ਸੋਚਦੇ ਆ ਕਿ ਜੀ ਅਸੀਂ ਆਪਣੇ ਮੋਢਿਆਂ ਉੱਤੇ ਹੀ ਜ਼ਿੰਦਗੀ ਗੁਜ਼ਾਰ ਲਵਾਂਗੇ। ਸੋ ਇਸ ਕਰਕੇ ਆਪਾਂ ਤਾਂ ਉਹਦੇ ਭਾਣੇ 'ਚ ਰਹਿਣਾ ਬੇਟਾ। ਜੇ ਆਪਾਂ ਭਾਣੇ 'ਚ ਰਵਾਂਗੇ, ਭਾਣਾ ਮੰਨੇ ਸਦਾ ਸੁੱਖ ਹੋਵੇ। ਜੇ ਆਪਾਂ ਭਾਣੇ 'ਚ ਰਵਾਂਗੇ, ਆਪਣੇ ਵੱਲੋਂ ਆਪਣਾ ਫਰਜ਼ ਨਿਭਾਵਾਂਗੇ, ਬਾਕੀ ਉਹਦੀ ਬਖਸ਼ਿਸ਼ ਹੈ। ਸੱਚੇ ਪਾਤਸ਼ਾਹ ਔਲਾਦ ਬੜੀ ਲਾਇਕ ਦਿੱਤੀ ਹੈ, ਨਾਮਦਾਨ ਦੀ ਬਖਸ਼ਿਸ਼ ਕੀਤੀ ਬੱਚਿਆਂ ਨੂੰ, ਪਰ ਇੱਕ ਟੀਸ ਸਾਰੀ ਉਮਰ ਚੱਲੀ ਹੈ, ਸਾਥੀ ਨਹੀਂ ਚੱਲਿਆ ਸੰਤ ਮਤਬਰ। ਬੱਚਿਆਂ ਨੇ ਬੜੀ ਕੋਸ਼ਿਸ਼ ਕੀਤੀ, ਇੱਥੇ ਵੀ ਲੈ ਆਏ, 2 ਸਤਸੰਗ ਵੈਨਕੂਵਰ ਵੀ ਸੁਣਵਾਏ ਉਹਨਾਂ ਨੂੰ। ਡਿਸਪਿਊਟ ਰਿਹਾ ਸੀ ਕਰਕੇ ਬਸ ਬੇਨਤੀ ਇਹ ਹੈ ਵੀ ਬੱਚਿਆਂ ਨੂੰ ਇਹੋ ਜਿਹੀ ਸਿਚੁਏਸ਼ਨ ਦੀ ਨਹੀਂ, ਤੁਸੀਂ ਬੇਟਾ ਆਪਾਂ ਨਹੀਂ ਇਹਨਾਂ ਪਰਖਾਂ ਵਿੱਚ ਪੈਣਾ ਔਰ ਨਾ ਹੀ ਕਿਸੇ ਨਾਲ ਜ਼ਬਰਦਸਤੀ ਕਰਨੀ ਹੈਗੀ ਹੈ। ਆਪਾਂ ਚਾਹਾਂਗੇ ਕਿ ਉਹ ਸਾਨੂੰ ਦੂਜੇ ਪਾਸੇ ਲੈ ਕੇ ਜਾਣ। ਆਪਾਂ ਇਹੀ ਚਾਹਾਂਗੇ ਕਿ ਜੀ ਉਹ ਸਾਡੇ ਸੋਚ ਦੀ ਕਦਰ ਕਰਨ, ਠੀਕ ਹੈ ਨਾ। ਸਾਨੂੰ ਉਹਨਾਂ ਦੇ ਸੋਚ ਦੀ ਕਦਰ ਕਰਨੀ ਚਾਹੀਦੀ ਹੈ। ਐ ਨਹੀਂ ਸੋਚੀਦਾ ਹੁੰਦਾ। ਰਸਤਾ ਸਾਰਿਆਂ ਦਾ ਠੀਕ ਹੈ, ਸੱਚੇ ਕਿਉਂਕਿ ਪਾਤਸ਼ਾਹ ਰਸਤਾ ਹੈ ਹੀ ਇੱਕ ਮਾਲਿਕ ਦਾ। ਕਿਤੇ ਮੇਰੇ 'ਚ ਕਮੀਰੇ ਹੀ ਹੋਣੀ ਤਾਂ। ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਤੁਸੀਂ ਨਾ ਫਿਕਰ ਕਰੋ, ਆਪਣਾ ਧਿਆਨ ਲਗਾਓ, ਆਪਣਾ ਭਜਨ ਸਿਮਰਨ ਕਰੋ। ਦੇਖੋ, ਸਾਡੀ ਖੁਸ਼ੀ, ਸਾਡੇ ਮਨ ਦੀ ਸ਼ਾਂਤੀ ਆਪਣੇ ਹੱਥ ਵਿੱਚ ਹੈ ਬੇਟਾ। ਆਪਾਂ ਕਿਉਂ ਕਿਸੇ ਚੀਜ਼ ਨੂੰ ਮਨ ਵਿੱਚ ਬਿਠਾ ਕੇ ਆਪਣੀ ਸ਼ਾਂਤੀ ਭੰਗ ਕਰਦੇ ਹਾਂ? ਮਿਹਰ ਬਣਾਈ ਰੱਖਣਾ ਪਰਿਵਾਰ 'ਤੇ। ਭਾਈ ਮੈਂ ਹਮੇਸ਼ਾ ਖੁਸ਼ ਰਹਾਂ ਜੀ। ਹੂੰ, ਮੈਂ ਹਮੇਸ਼ਾ ਖੁਸ਼ ਰਹਿਣਾ ਚਾਹੁੰਦਾ ਜੀ। ਬੇਟਾ ਇਹ ਤਾਂ ਬਹੁਤ ਚੰਗੀ ਗੱਲ ਹੈ, ਮਗਰ ਉਹਦੇ ਵਾਸਤੇ ਆਪਾਂ ਨੂੰ ਮਨ ਨੂੰ ਕੰਟਰੋਲ ਕਰਨਾ ਪਊਗਾ ਨਾ। ਜੇ ਮਨ ਦੇ ਅਧੀਨ ਹੋ ਗਏ, ਮਨ ਤਾਂ ਫਿਰ ਖਿੱਚੂਗਾ ਅਲੱਗ-ਅਲੱਗ ਰਸਤੇ ਦੇ ਤਰਫ ਬੇਟਾ। ਸੋ ਮਨ ਨੂੰ ਆਪਣੇ ਕੰਟਰੋਲ 'ਚ ਰੱਖੋ, ਮਾਲਿਕ ਦੇ ਭਾਣੇ ਵਿੱਚ ਰਹੋ। ਜੋ ਤਿਸ ਭਾਵੇ ਨਾਨਕਾ ਸਾਈ ਕਲ ਚੰਗੀ। ਭਾਈ ਦਇਆ ਮਿਹਰ ਬਣਾਈ ਰੱਖਿਓ ਤੇ ਸੇਵਾ ਕਰਾਉਂਦੇ ਰਹੋ। ਬਾਬਾ ਜੀ, ਜੋ ਆਪਾਂ ਨੂੰ ਆਪਣੀ ਜ਼ਿੰਦਗੀ 'ਚ ਅਪ ਐਂਡ ਡਾਊਨ ਆਉਂਦੇ ਨੇ, ਇਹ ਆਪਣੀ ਕਿਸਮਤ 'ਚ ਲਿਖੇ ਹੁੰਦੇ ਨੇ?
ਤੇ ਜੋ ਵੀ ਪੁਰਾਣੇ ਕਰਮ ਆਪਾਂ ਕੀਤੇ ਆ ਨਾ, ਉਹ ਇਕੱਠੇ ਕਰਕੇ ਕਿਸਮਤ ਬਣ ਗਈ। ਕਿਸਮਤ ਇੱਕ ਅਵਸਥਾ ਵਿੱਚ ਲੈ ਕੇ ਸਾਨੂੰ ਖੜਾ ਕਰ ਦਿੰਦੀ ਹੈ। ਕਿਹੜੇ ਮਾਂ-ਬਾਪ ਹੋਣਗੇ, ਕਿੱਥੇ ਜਨਮ ਹੋਊ, ਕਿਹੜੇ ਦੇਸ਼ ਵਿੱਚ ਜਨਮ ਹੋਊਗਾ, ਇਹ ਸਾਰੀਆਂ ਚੀਜ਼ਾਂ ਹੁਣ ਅੱਗੇ ਆਪਣੇ ਉੱਤੇ ਮਨੁੱਸਰ ਹੈ। ਆਪਾਂ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਇਸਤੇਮਾਲ ਕਰਕੇ ਕਰਮ ਖਤਮ ਵੀ ਕਰ ਸਕਦੇ ਹਾਂ। ਗਲਤ ਆਪਾਂ ਰਸਤਾ ਅਪਣਾਵਾਂਗੇ, ਬੋਝ ਵਧਾ ਲਾਂਗੇ ਬੇਟਾ। ਬਾਬਾ ਜੀ ਜੇ ਆਪਾਂ ਇੱਕ ਚੰਗੇ ਇਨਸਾਨ ਬਣਨ ਦੀ ਕੋਸ਼ਿਸ਼ ਕਰੀਏ ਤੇ ਸਹੀ ਰਸਤਾ ਪਰਸਿਊ ਕਰੀਏ ਤਾਂ ਆਪਾਂ ਕਰਮ ਖਤਮ ਕਰ ਸਕਦੇ ਹਾਂ ਸਾਰੇ। ਬੇਟਾ ਕਰਮ ਤਾਂ ਇਨਸਾਨ ਨਹੀਂ ਖਤਮ ਕਰ ਸਕਦਾ ਬੇਟਾ। ਆਪਾਂ ਕਈ ਜਨਮ ਲੈ ਕੇ ਆ ਕੇ ਜਨਮ ਲੈ ਲਈਏ ਨਾ, ਫਿਰ ਵੀ ਸਾਡੇ ਤੋਂ ਖਤਮ ਨਹੀਂ ਹੋਣੇ ਬੇਟਾ। ਇਹ ਤਾਂ ਉਹਦੀ ਬਖਸ਼ਿਸ਼ ਦੇ ਨਾਲ, ਉਸ ਅਕਾਲ ਪੁਰਖ ਦੀ ਬਖਸ਼ਿਸ਼ ਦੇ ਨਾਲ ਹੋਣਗੇ। ਆਪਾਂ ਤਾਂ ਬਰਤਨ ਸਾਫ਼ ਰੱਖ ਸਕਦੇ ਹਾਂ ਆਪਣਾ। ਆਪਾਂ ਜੇ ਬਰਤਨ ਸਾਫ਼ ਰੱਖਾਂਗੇ ਭਰੂਗਾ ਉਹ, ਮਗਰ ਆਪਾਂ ਬਰਤਨ ਸਾਫ਼ ਰੱਖੀਏ ਬੇਟਾ। ਬਾਬਾ ਜੀ ਮੇਰਾ ਇੱਕ ਗੋਲ ਸੀ, ਮੈਂ ਉਹਨੂੰ ਪਾਉਣ ਦੀ ਬੜੀ ਮਿਹਨਤ ਕੀਤੀ ਸੀ ਤੇ ਮੈਂ ਆਪਣਾ ਫਸਟ ਸਟੈਪ ਕਲੀਅਰ ਕਰ ਲਿਆ ਸੀ ਤੇ ਕੰਡੀਸ਼ਨ ਹੁਣ ਇੱਦਾਂ ਦੀ ਬਣੀ ਪਈ ਆ, ਕਦੇ ਕਦੇ ਟੈਨਸ਼ਨ ਹੋ ਜਾਂਦੀ। ਨਹੀਂ ਬੇਟਾ, ਬੈਲੈਂਸ ਰੱਖੋ। ਆਪਾਂ ਨਾ ਇੱਕ ਤਰਫਾ ਹੋ ਜਾਂਦੇ ਹਾਂ। ਜਦੋਂ ਕੋਈ ਵੀ ਕੰਮ ਜ਼ਿਆਦਾ ਕਰੋਗੇ, ਜ਼ਿਆਦਾ ਰੋਟੀ ਖਾਓਗੇ ਤਾਂ ਕੀ ਹੋਊਗਾ? ਠੀਕ ਹੈ, ਜ਼ਿਆਦਾ ਸੌਵਾਂਗੇ ਤਾਂ ਕੀ ਹੋਊਗਾ? ਜ਼ਿਆਦਾ ਕੰਮ ਕਰਾਂਗੇ ਤਾਂ ਕੀ ਹੋਊਗਾ? ਥੋੜਾ ਜਿਹਾ ਬੈਲੈਂਸ ਰੱਖਣਾ ਚਾਹੀਦਾ ਨਾ ਬੇਟਾ। ਜੇ ਬੈਲੈਂਸ ਰੱਖਾਂਗੇ ਸਾਰਾ ਕੁਝ ਠੀਕ ਹੋਊਗਾ ਬੇਟਾ। ਜੇ ਇੱਕ ਤਰਫਾ ਹੋ ਜਾਵਾਂਗੇ ਫਿਰ ਰਿਐਕਸ਼ਨ ਹੋਊਗਾ। ਰਿਐਕਸ਼ਨ ਹੁੰਦਾ ਫਿਰ ਸਾਡੇ ਤੋਂ ਸੰਭਾਲਿਆ ਨਹੀਂ ਜਾਂਦਾ। ਬਾਬਾ ਜੀ ਕਿਰਪਾ ਕਰਿਓ ਤਾਂ ਕਿ ਮੈਂ ਤੁਹਾਡੀਆਂ ਉਮੀਦਾਂ ਤੇ ਖਰਾ ਉਤਰ ਸਕਾਂ। ਰਸਮ ਬਾਬਾ ਜੀ, ਬਾਬਾ ਜੀ ਸੇਵਾ ਕਰਨ ਨਾਲ ਕਰਮ ਕੱਟਦੇ ਨੇ। ਜੇ ਸੱਚੀ ਸੇਵਾ ਕਰਾਂਗੇ, ਅੱਛਾ ਭਜਨ ਬੰਦਗੀ ਦੀ, ਇਹ ਸੇਵਾ ਚਾਕਰੀ ਨਾਮ ਵਸੇ ਮਨ ਆਏ। ਠੀਕ ਹੈ ਨਾ। ਬਾਹਰਲੀ ਸੇਵਾ ਮਾਹੌਲ ਬਣਾਉਣ ਵਾਸਤੇ, ਕਿ ਮਾਹੌਲ ਚੰਗਾ ਹੋਊਗਾ ਤਾਂ ਹੀ ਤਾਂ ਉਹਨੂੰ ਨਿਭਾ ਪਾਵਾਂਗੇ ਬੇਟਾ, ਨਹੀਂ ਤਾਂ ਕਿੱਥੇ ਨਿਭਾਇਆ ਜਾਂਦਾ। ਦਇਆ ਮਿਹਰ ਕਰਿਓ ਜੀ, ਨਾਮ ਦੀ ਬਖਸ਼ਿਸ਼। ਬਾਬਾ ਜੀ ਕਾਲ ਨੂੰ ਮਾਰਨਾ ਕੀ ਹੈ ਤੇ ਕਿਸ ਤਰ੍ਹਾਂ ਮਾਰਿਆ ਜਾ ਸਕਦਾ ਹੈ? ਬੇਟਾ ਦੇਖੋ, ਕੁਦਰਤ ਦਾ ਕਾਨੂੰਨ ਕਿਹਨੇ ਬਣਾਇਆ? ਮਾਲਿਕ ਨੇ ਬਣਾਇਆ। ਮਾਲਿਕ ਨੇ ਉਹਨੂੰ ਨਿਭਾਉਣ ਵਾਸਤੇ ਇੱਕ ਸੇਵਾਦਾਰ ਬਿਠਾਤਾ। ਹੁਣ ਕਾਨੂੰਨ ਕਿਹਨੇ ਬਣਾਇਆ? ਮਾਲਿਕ ਨੇ। ਉਲੰਘਣਾ ਕੌਣ ਕਰਦਾ? ਅਸੀਂ ਕਰਦੇ ਹਾਂ। ਹੁਣ ਜਦੋਂ ਕੋਈ ਆਪਣੇ ਜਿਹੜੇ ਦੇਸ਼ ਦੇ ਕਾਨੂੰਨ ਹੈ ਉਲੰਘਣਾ ਕਰਦੇ ਆ, ਪੁਲਿਸ ਵਾਲੇ ਫੜ ਕੇ ਲੈ ਜਾਂਦੇ ਆ ਜੱਜ ਸਾਹਿਬ ਕੋਲੇ। ਜੱਜ ਸਾਹਿਬ ਜੋ ਵੀ ਕਾਨੂੰਨ ਬਣਿਆ ਉਸ ਤਰ੍ਹਾਂ ਸਜ਼ਾ ਸੁਣਾ ਦਿੰਦੇ ਆ। ਠੀਕ ਹੈ। ਹੁਣ ਅਸੀਂ ਜੱਜ ਨੂੰ ਕੋਸਣ ਲੱਗ ਪਈਏ, ਜੱਜ ਨੇ ਕਾਨੂੰਨ ਤਾਂ ਨਹੀਂ ਬਣਾਇਆ, ਕਾਨੂੰਨ ਤਾਂ ਸਰਕਾਰ ਨੇ ਬਣਾਇਆ। ਜੱਜ ਨੇ ਉਲੰਘਣਾ ਨਹੀਂ ਕੀਤੀ, ਉਲੰਘਣਾ ਆਪਾਂ ਕੀਤੀ ਹੈ। ਹੁਣ ਆਪਾਂ ਜੱਜ ਨੂੰ ਕਾਹਦੇ ਵਾਸਤੇ ਕੋਸੀ ਜਾਂਦੇ ਆ? ਉਹ ਤਾਂ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ ਨਾ। ਉਸੇ ਤਰ੍ਹਾਂ ਕਾਲ ਜੋ ਉਹਨੂੰ ਸੇਵਾ ਬਖਸ਼ੀ ਗਈ ਹੈ ਉਹ ਨਿਭਾ ਰਿਹਾ। ਉਲੰਘਣਾ ਆਪਾਂ ਕਰਦੇ ਹਾਂ। ਕਾਨੂੰਨ ਮਾਲਿਕ ਦਾ ਬਣਾਇਆ ਹੋਇਆ ਹੈ, ਜੈਸੀ ਕਰਨੀ ਵੈਸੀ ਭਰਨੀ। ਸੋ ਉਹਨੂੰ ਕਾਹਦੇ ਵਾਸਤੇ ਕੋਸੀ ਜਾਂਦੇ ਆਪਾਂ ਬੇਟਾ? ਕਮਜ਼ੋਰੀ ਤਾਂ ਸਾਡੀ ਹੈ। ਆਪਾਂ ਆਪਣੀ ਕਮਜ਼ੋਰੀ ਉੱਤੇ ਕਾਬੂ ਪਾਈਏ, ਸਹੀ ਰਸਤੇ ਦੇ ਉੱਤੇ ਚੱਲਾਂਗੇ। ਕਿਹੜਾ ਕਾਲ ਹੈ ਜਿਹੜਾ ਸਾਡੇ ਬਾਲ ਬਾਂਕਾ ਕਰ ਸਕਦਾ ਹੈ? ਬਾਬਾ ਜੀ ਆਪਨੇ ਇੱਕ ਵਾਰੀ ਸਤਸੰਗ 'ਚ ਦੱਸਿਆ ਸੀ ਕਿ ਰਾਜਾ ਨਾਲ ਦੋਸਤੀ ਪਾ ਲਓ ਤਾਂ ਸਿਪਾਹੀਆਂ ਨਾਲ ਦੋਸਤੀ ਕਰਨ ਦੀ ਕੋਈ ਜ਼ਰੂਰਤ ਨਹੀਂ। ਤੇ ਰਾਜਾ ਨਾਲ ਦੋਸਤੀ ਪਾ ਲਈ, ਹੁਣ ਆਖਿਰ ਤੱਕ ਨਿਭਾ ਦਿਓ। ਤੇ ਉਹ ਨਿਭਾਊਗਾ, ਫਿਰ ਤੁਸੀਂ ਕਾਹਨੂੰ ਘਬਰਾਉਂਦੇ ਹੋ? ਜਦੋਂ ਆਪਾਂ ਜੇ ਮਾਲਿਕ ਦੇ ਨਾਲ ਆਪਾਂ ਰਿਸ਼ਤਾ ਜੋੜ ਲਿਆ, ਫਿਰ ਸਾਨੂੰ ਹੋਰ ਕਿਸੇ ਦੀ ਕਾਹਦੀ ਫਿਕਰ ਹੈ ਬੇਟਾ? ਆਪਾਂ ਨਹੀਂ ਘਬਰਾਉਣਾ ਕਦੇ ਵੀ। ਬਾਬਾ ਜੀ ਮਾਂ-ਬਾਪ ਸੇਵਾ ਤੇ ਸੀ ਸ਼ੁਰੂ ਤੋਂ, ਹੁਣ 4 ਮਹੀਨਿਆਂ ਤੋਂ ਉਹਨਾਂ ਨੂੰ ਦਰਸ਼ਨ ਸੇਵਾ ਨਹੀਂ ਮਿਲ ਰਹੀ। ਘਰ ਦਾ ਉਹਨਾਂ ਦਾ ਮਾਹੌਲ ਨਹੀਂ ਕਿ ਉਹ ਵੀਡੀਓ ਵੀ ਦੇਖ ਸਕਦੇ ਨੇ। ਬਹੁਤ ਤਰਸ। ਨਹੀਂ, ਮੈਂ ਪਰਮਿਸ਼ਨ ਦੇਤੀ ਬੇਟਾ ਕਿ ਸਰਸੰਗ ਘਰਾਂ 'ਚ ਨਾ ਥੋੜ੍ਹੇ ਥੋੜ੍ਹੇ ਇਕੱਠੇ ਕਰਕੇ ਨਾ ਤਾਂ ਦਿਖਾ ਦਿਆ ਕਰਨਗੇ। ਹੈਂ? ਹਾਂ, ਮਗਰ ਜ਼ਿਆਦਾ ਨਾ ਕੱਟ ਕਰ ਲੈਣਾ ਕਿ ਹੋਰ ਕੋਈ ਉਲੰਘਣਾ ਹੋ ਜਾਏ। ਥੋੜ੍ਹੇ ਥੋੜ੍ਹੇ ਕਰਕੇ ਨਾ 10-15 ਆ ਕੇ ਨਾ ਸਰਸੰਗ ਘਰਾਂ 'ਚ ਤੁਹਾਨੂੰ ਦਿਖਾ ਦਿਆ ਕਰਨਗੇ। ਰਸਮ ਬਾਬਾ ਜੀ। ਬਾਬਾ ਜੀ ਮੇਰੇ ਮੰਮੀ ਡੈਡੀ ਨਾਲ ਬਹੁਤ ਪਿਆਰ ਹੈ, ਪਰ ਜਦ ਵੀ ਮੈਂ ਇਕੱਲਾ ਹੁੰਦਾ ਹਾਂ ਤਾਂ ਮੈਨੂੰ ਡਰ ਲੱਗਦਾ ਵੀ ਉਹ ਮੇਰੇ ਤੋਂ ਕਿਤੇ ਦੂਰ ਨਾ ਹੋ ਜਾਣ। ਫਿਰ ਮੈਨੂੰ ਬਹੁਤ ਡਰ ਲੱਗਦਾ ਉਹਨਾਂ ਤੋਂ ਵੀ ਕਿਤੇ ਇੱਕ ਜਣਾ ਜੇ ਚੱਲ ਜਾਵੇ ਤਾਂ ਕੀ ਹੋਏਗਾ। ਬੇਟਾ ਗੱਲ ਤਾਂ ਤੁਹਾਡੀ ਠੀਕ ਹੈਗੀ ਹੈ, ਮਗਰ ਨਾਲ ਆਪਾਂ ਇਹ ਵੀ ਸੋਚੀਏ ਕਿ ਭੇਜਿਆ ਕਿਹਨੇ ਹੈ ਤੇ ਲੈ ਕੇ ਕਿਹਨੇ ਜਾਣਾ ਬੇਟਾ? ਭੇਜਿਆ ਮਾਲਿਕ ਨੇ ਹੈ, ਉਹਦੀ ਰੂਹ ਹੈ। ਠੀਕ ਹੈ ਨਾ।
ਜਦੋਂ ਉਹ ਚਾਹੂਗਾ ਸਭ ਕੁਛ ਹੁਕਮੀ ਆਵਦਾ, ਸਭ ਕੁਛ ਹੁਕਮੀ ਜਾਏ, ਜੇ ਕੋ ਮੂਰਖ ਆਪੇ ਜਾਣੇ ਅੰਧਾ ਅੰਧ ਕਮਾਏ ਬੇਟਾ। ਠੀਕ ਹੈ ਨਾ। ਹੁਣ ਬੇਟਾ ਹੈ ਕੋਈ ਘਰ ਜਿੱਥੇ ਸਦਾ ਵਾਸਤੇ ਕੋਈ ਰਹਿ ਸਕਦਾ ਹੈ? ਆਉਣਾ ਜਾਣਾ ਤਾਂ ਸਾਰਿਆਂ ਦਾ ਚੱਲਦਾ ਰਹਿੰਦਾ ਬੇਟਾ। ਹੁਣ ਆਪਾਂ ਜੇ ਸਾਰਿਆਂ ਨੂੰ ਆਪਣੇ ਨਾਲ ਜੋੜ ਕੇ ਰੱਖਾਂਗੇ, ਅੱਗੇ ਉਹ ਮੁਹਤਾਜ ਹੋ ਜਾਣ, ਬਿਮਾਰ ਹੋ ਜਾਣ, ਤਾਂ ਫਿਰ ਚੰਗਾ ਲੱਗੂਗਾ ਆਪਾਂ ਨੂੰ ਬੇਟਾ। ਆਪਾਂ ਸਾਰੇ ਇਹੀ ਕਹਿੰਦੇ ਆ ਨਾ ਕਿ ਮਾਲਿਕ ਹੱਸਦਾ ਖੇਡਦਾ ਲੈ ਜੇ ਸਾਨੂੰ। ਸੋ ਬੇਟਾ ਆਪਾਂ ਨਹੀਂ ਫਿਕਰ ਕਰਨਾ, ਮਾਲਿਕ ਜੋ ਵੀ ਕਰੂਗਾ ਸਾਡੀ ਬਿਹਤਰੀ ਵਾਸਤੇ ਕਰੂਗਾ। ਇਹ ਸਾਡੀ ਕਮਜ਼ੋਰੀ ਹੈ ਬੇਟਾ ਕਿ ਆਪਾਂ ਸਾਰਿਆਂ ਨੂੰ ਨਾਲ ਜੋੜ ਕੇ ਰੱਖਣਾ ਚਾਹੁੰਦੇ ਹਾਂ। ਇਹ ਤਾਂ ਫਿਰ ਆਪਣਾ ਸਵਾਰਥ ਹੋ ਗਿਆ ਨਾ। ਆਪਾਂ ਤਾਂ ਇਹ ਦੇਖਣਾ ਕਿ ਦੂਜੇ ਦਾ ਭਲਾ ਕਿਸ ਚੀਜ਼ ਵਿੱਚ ਹੈ। ਔਰ ਜੇ ਮਾਲਿਕ ਉਹਨਾਂ ਦਾ ਭਲਾ ਸੋਚਦਾ ਹੈਗਾ, ਜੋ ਮਾਲਿਕ ਕਰੇ ਆਪਾਂ ਨੂੰ ਮਨਜ਼ੂਰ ਹੈ ਬੇਟਾ। ਬਾਬਾ ਜੀ ਇੱਕ ਬੇਨਤੀ ਹੈ ਵੀ ਤੁਸੀਂ ਮੈਨੂੰ ਕੋਈ ਇਹੋ ਜਿਹੀ ਗੱਲ ਦੱਸੋ ਵੀ ਜੋ ਵੀ ਮੈਂ ਕੋਈ ਗਲਤ ਕੰਮ ਕਰਾਂ ਮੈਨੂੰ ਇੱਕ ਵਾਰੀ ਯਾਦ ਆ ਜਾਏ, ਵੀ ਉਹਨੂੰ ਯਾਦ ਕਰ ਲਵਾਂ ਬਸ। ਉਹ ਇਹੋ ਜਿਹੀ ਕਾਹਦੀ ਗੱਲ ਹੈ। ਚੰਗੇ ਇਨਸਾਨ ਬਣੇ ਰਹੋ, ਮਾਲਿਕ ਦੇ ਭਾਣੇ ਵਿੱਚ ਰਹੋ, ਹੋਰ ਕਿਹੜੀਆਂ ਗੱਲਾਂ ਤੁਹਾਨੂੰ ਮੈਂ ਦੱਸਾਂ। ਹਾਂ ਬਾਬਾ ਜੀ ਪਹਿਲਾਂ ਤਾਂ ਮੇਰੇ ਤੋਂ ਕੋਈ ਗਲਤੀ ਹੋਈ, ਉਹਦੇ ਲਈ ਮੈਂ ਮਾਫੀ ਮੰਗਣਾ ਚਾਹਾਂਗੀ। ਬੇਟਾ ਮੈਂ ਕੌਣ ਹੁੰਦਾ ਮਾਫ਼ ਕਰਨ ਵਾਲਾ ਬੇਟਾ? ਮੈਨੂੰ ਤੁਸੀਂ ਇਹ ਬੋਝ ਮੇਰੇ ਤੇ ਪਾਉਂਦੇ ਹੋ ਬੇਟਾ। ਮੇਰੇ 'ਚ ਕੋਈ ਨਹੀਂ ਗੀ। ਦੇਖੋ ਇਹ ਕਰਮਾਂ ਦੀ ਖੇਲ ਹੈ ਬੇਟਾ। ਜੋ ਆਪਣੀ ਕਰਨੀ ਹੋਊਗੀ ਉਹਦਾ ਸਾਨੂੰ ਹਿਸਾਬ ਕਿਤਾਬ ਦੇਣਾ ਪਊਗਾ ਬੇਟਾ। ਜੇ ਅਸੀਂ ਇਹ ਸੋਚੀਏ ਕਿ ਨਾ ਇੱਥੇ ਖੜੇ ਹੋ ਕੇ ਅਰਦਾਸਾਂ ਕਰਕੇ ਜਾਂ ਬੇਨਤੀਆਂ ਕਰਕੇ ਸਾਡੇ ਕਰਮ ਖਤਮ ਹੋ ਜਾਣਗੇ, ਨਹੀਂ ਹੋਣਗੇ। ਮੈਂ ਤੁਹਾਨੂੰ ਕਿਸੇ ਗਲਤ ਫਹਿਮੀ 'ਚ ਨਹੀਂ ਰੱਖਣਾ ਚਾਹੁੰਦਾ। ਮੇਰੇ ਵਾਸਤੇ ਬੜਾ ਆਸਾਨ ਹੈ ਕਿ ਮੈਂ ਕਹਿ ਦੂੰਗਾ ਘਬਰਾਓ ਨਾ ਬੇਟਾ, ਬਸ ਅੱਗੇ ਦੇਖੋ, ਮਗਰ ਨਹੀਂ ਹੋਊਗਾ। ਹਰੇਕ ਨੂੰ ਆਪਣਾ ਬੋਝ ਖੁਦ ਚੁੱਕਣਾ ਪਊਗਾ ਬੇਟਾ। ਹਰੇਕ ਕਰਮ ਦਾ ਹਿਸਾਬ ਕਿਤਾਬ ਦੇਣਾ ਪਊਗਾ। ਕਰਮ ਕੋਈ ਆਪਣੇ ਲੈ ਨਹੀਂ ਸਕਦਾ, ਨਾ ਕੋਈ ਸਾਨੂੰ ਦੇ ਸਕਦਾ। ਇਸ ਕਰਕੇ ਬੇਟਾ ਆਪਾਂ ਆਪਣੇ ਆਪ ਨੂੰ ਸੰਭਾਲੀਏ, ਜ਼ਿੰਦਗੀ ਤੋਂ ਸਿੱਖੀਏ। ਜੇ ਸਿੱਖ ਕੇ ਸਵਾਰਾਂਗੇ ਉਹਦੀ ਬਖਸ਼ਿਸ਼ ਹੀ ਬਖਸ਼ਿਸ਼ ਹੈ। ਮਗਰ ਜੇ ਗਲਤੀਆਂ ਕਰਦੇ ਜਾਵਾਂਗੇ ਬੋਝ ਸਾਨੂੰ ਚੁੱਕਣਾ ਪਊਗਾ ਬੇਟਾ। ਬਾਬਾ ਜੀ ਮੇਰੇ ਘਰ ਵਾਲੇ ਵੀ ਨਹੀਂ ਇੱਧਰ ਮੰਨਦੇ ਬਾਬਾ ਜੀ, ਨਾ ਨਾਮਦਾਨ ਨੂੰ ਮੰਨਦੇ ਨੇ, ਨਾ ਹੀ ਸੇਵਾ ਵਾਸਤੇ ਮੰਨਦੇ ਨੇ ਬਾਬਾ ਜੀ। ਘਰ 'ਚ ਹਾਲਾਤ ਹੀ ਇਹੋ ਜਿਹੇ ਨੇ। ਨਹੀਂ ਬੇਟਾ ਦੇਖੋ, ਤੁਸੀਂ ਚਾਹੋਗੇ ਜੇ ਤੁਹਾਡੇ ਨਾਲ ਜ਼ਬਰਦਸਤੀ ਕਰਨ ਬੇਟਾ, ਜੇ ਉਹ ਤੁਹਾਡੇ ਸੋਚ ਦੀ ਕਦਰ ਕਰਦੇ, ਤੁਹਾਨੂੰ ਉਹਨਾਂ ਦੇ ਸੋਚ ਦੀ ਕਦਰ ਕਰਨੀ ਚਾਹੀਦੀ ਹੈ ਬੇਟਾ। ਪਿਆਰ ਨਾਲ ਚੱਲੋ ਬੇਟਾ। ਘਰ ਦਾ ਮਾਹੌਲ ਇਹੋ ਜਿਹਾ ਬਣਾਓ ਕਿ ਆਪਣੇ ਆਪ ਉਹ ਤੁਹਾਡੇ ਨਾਲ ਚੱਲਣ ਵਾਸਤੇ ਮਜਬੂਰ ਹੋਣ। ਗਿਲੇ ਸ਼ਿਕਵਿਆਂ ਨਾਲ ਨਹੀਂ, ਗੱਲਾਂ ਨਾਲ ਨਹੀਂ, ਮਾਹੌਲ ਬਣਾਓ ਇਹੋ ਜਿਹਾ। ਠੀਕ ਹੈ, ਸ਼ੁਕਰੀਆ ਬਾਬਾ ਜੀ। ਰਸਮ ਜਦੋਂ ਭਜਨ ਕਰਦੇ ਆ ਨਾ ਤਾਂ ਮਨ ਦੇ ਵਿੱਚ ਵਿਚਾਰ ਚੱਲਦੇ ਰਹਿੰਦੇ ਆ। ਹੁਣ ਜਦੋਂ ਥੋੜ੍ਹਾ ਥੋੜ੍ਹਾ ਟਾਈਮ ਵਧਾਉਂਦਾ ਜਾਂਦਾ ਤਾਂ ਬਹੁਤ ਜ਼ਿਆਦਾ ਹੋ ਗਏ ਨੇ ਬੇਟਾ। ਮੈਂ ਸਮਝਾਉਂਦਾ, ਦੇਖੋ ਜ਼ਿੰਦਗੀ ਦੀ ਕਿਤਾਬ ਕੋਰੀ ਕਿਤਾਬ ਸੀ ਬੇਟਾ। ਜੋ ਵੀ ਆਪਾਂ ਕੀਤਾ, ਜੋ ਵੀ ਦੇਖਿਆ ਸਮਝਿਆ, ਉਹ ਕਿਤਾਬ ਵਿੱਚ ਲਿਖਣਾ ਸ਼ੁਰੂ ਹੋ ਗਿਆ। ਹੁਣ ਜਦੋਂ ਕਿਤਾਬ ਖੋਲ੍ਹੋਗੇ ਜੋ ਲਿਖਿਆ ਉਹੀ ਪਾਓਗੇ ਬੇਟਾ। ਹੁਣ ਸਾਨੂੰ ਇਸ ਵਕਤ ਅਹਿਸਾਸ ਹੋ ਗਿਆ ਕਿ ਅਸੀਂ ਇਸ ਰਸਤੇ ਦੇ ਉੱਤੇ ਚੱਲਣਾ। ਇਹ ਸਾਰੀਆਂ ਚੀਜ਼ਾਂ ਅਸੀਂ ਮਿਟਾਉਣੀਆਂ। ਹੁਣ ਮਿਟਾਉਣ ਵਾਸਤੇ ਤੁਸੀਂ ਉਹ ਪੇਜ ਖੋਲ੍ਹੋਗੇ ਤਾਂ ਹੀ ਮਿਟਾ ਸਕਦੇ ਹੋ। ਹੁਣ ਮਕਸਦ ਇਹ ਹੈ ਕਿ ਉਸ ਵਕਤ ਆਪਾਂ ਸਿਮਰਨ ਕਰਦੇ ਰਹੀਏ, ਉਹ ਮਿਟਦਾ ਜਾਊਗਾ। ਅਸੀਂ ਪਰਖ ਕਰਨੀ ਸ਼ੁਰੂ ਕਰ ਦਿੰਦੇ ਹਾਂ। ਪਰਖ ਕਰੋਗੇ ਨਾ, ਉਹਨਾਂ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋਗੇ, ਉਹਨਾਂ ਜ਼ੋਰ ਪਕੜ ਕੇ ਉਹ ਦੁਬਾਰਾ ਜਾ ਕੇ ਸਮਾ ਜਾਣਗੀਆਂ ਬੇਟਾ। ਫਿਰ ਡਰ ਲੱਗਦਾ ਰਹਿੰਦਾ ਕਿਤੇ ਇਹ ਜਿਹੜਾ ਭਜਨ ਥੋੜ੍ਹਾ ਬਹੁਤਾ ਕਰਦੇ ਆ ਖਤਮ ਨਾ ਹੋ ਜਾਵੇ। ਕਰਦੇ ਕਰਦੇ ਨਾ, ਇਹ ਜਿਹੜਾ ਥੋੜ੍ਹਾ ਬਹੁਤਾ ਕਰਦੇ ਆ ਇਹ ਖਤਮ ਹੀ ਨਾ ਹੋ ਜਾਵੇ। ਨਹੀਂ, ਐ ਕਾਹਨੂੰ ਖਤਮ ਹੁੰਦਾ ਬੇਟਾ? ਐ ਨਹੀਂ ਖਤਮ ਹੁੰਦਾ ਬੇਟਾ। ਭਜਨ ਸਿਮਰਨ ਤਾਂ ਆਪਣਾ ਸਹਾਰਾ ਹੈਗਾ। ਦੇਖੋ ਭਜਨ ਸਿਮਰਨ ਕਿਉਂ ਕਰਦੇ ਆ ਆਪਾਂ? ਇਨਸਾਨ ਵਿੱਚ ਤਾਕਤ ਨਹੀਂ ਗੀ ਇਹ ਸਾਰੀ ਜ਼ਿੰਮੇਵਾਰੀਆਂ ਨਿਭਾਉਣ ਵਾਸਤੇ, ਕਰਮਾਂ ਦਾ ਬੋਝ ਚੱਕਣ ਵਾਸਤੇ ਕੋਈ ਹੈ ਨਹੀਂ ਤਾਕਤ ਕਿਸੇ ਵਿੱਚ। ਸੋ ਇਸ ਕਰਕੇ ਸਾਨੂੰ ਸਹਾਰਾ ਚਾਹੀਦਾ ਬੇਟਾ। ਜਦੋਂ ਆਪਾਂ ਭਜਨ ਸਿਮਰਨ ਕਰਾਂਗੇ, ਸ਼ਬਦ ਦੇ ਨਾਲ ਆਪਣੇ ਆਪ ਨੂੰ ਜੋੜਾਂਗੇ। ਸ਼ਬਦ ਉਹ ਤਾਕਤ ਹੈ ਜਿਹਨੇ ਸਾਰੀ ਸ੍ਰਿਸ਼ਟੀ ਨੂੰ ਬਣਾਇਆ, ਜਿਹਦੇ ਸਹਾਰੇ ਸ੍ਰਿਸ਼ਟੀ ਚੱਲ ਰਹੀ ਹੈ। ਹੁਣ ਅਸੀਂ ਆਪਣੇ ਆਪ ਨੂੰ ਉਸ ਤਾਕਤ ਦੇ ਨਾਲ ਜੋੜਾਂਗੇ, ਸਾਡੀ ਤਾਕਤ ਵਧਣੀ ਸ਼ੁਰੂ ਹੋ ਜੂਗੀ, ਤਾਂ ਆਸਾਨ ਹੋ ਜਾਊਗਾ ਕੰਮ ਕਿ ਨਹੀਂ ਹੋਊਗਾ ਬੇਟਾ? ਸੋ ਇਸ ਕਰਕੇ ਆਪਣੀ ਲੋੜ ਨੂੰ ਆਪਾਂ ਕਰਦੇ ਹਾਂ। ਇਹਦੇ ਵਿੱਚ ਘਬਰਾਉਣ ਦੀ ਲੋੜ ਨਹੀਂ। ਇਹ ਮਨ ਹੈਗਾ ਜਿਹੜਾ ਸਾਨੂੰ ਡਰਾਉਂਦਾ ਹੈ। ਮਨ ਵਿੱਚ ਕੋਈ ਤਾਕਤ ਨਹੀਂ। ਤਾਕਤ ਤੁਸੀਂ ਦਿੰਦੇ ਹੋ ਜਦੋਂ ਤੁਸੀਂ ਡਰ ਜਾਂਦੇ ਹੋ। ਜੇ ਨਹੀਂ ਡਰੋਗੇ ਕੀ ਕਰ ਲੂਗਾ ਮਨ? ਮਨ ਪ੍ਰਭਾਵ ਤੁਹਾਡੇ ਅੱਗੇ ਰੱਖ ਸਕਦਾ, ਤੁਸੀਂ ਪ੍ਰਭਾਵਾਂ ਨੂੰ ਦੇਖ ਕੇ ਡਰ ਜਾਂਦੇ ਹੋ।
ਜੇ ਨਹੀਂ ਡਰੋਗੇ ਤਾਂ ਕੀ ਹੋਊਗਾ? ਪ੍ਰਭਾਵ ਹੀ ਹੈ, ਕੁਛ ਨਹੀਂ ਹੋਣ ਲੱਗਾ। ਬਾਬੀ ਸੇਵਾ ਦਾ ਦਰਜਾ ਭਜਨ ਦੇ ਬਰਾਬਰ ਹੈ। ਭਜਨ ਸਿਮਰਨ ਦੀ ਜਗ੍ਹਾ ਨਹੀਂ ਕੋਈ ਲੈ ਸਕਦਾ ਬੇਟਾ, ਭਜਨ ਸਿਮਰਨ ਤਾਂ ਕਰਨਾ ਪਊਗਾ। ਬਾਬਾ ਜੀ ਮੈਨੂੰ ਆਪਣੇ ਚਰਨਾਂ 'ਚ ਸਦਾ ਜੋੜ ਕੇ ਰੱਖਿਓ। ਤੇ ਬਾਬਾ ਜੀ ਜਦੋਂ ਭਜਨ ਸਿਮਰਨ ਕਰਦੇ ਆ ਨਾ ਤੇ ਕੰਟੀਨਿਊਸ ਪੋਜੀਸ਼ਨ ਇੱਕ ਰੱਖੀ ਨਹੀਂ ਜਾਂਦੀ ਹੈਗੀ। ਆਦਤ ਦੀ ਗੱਲ ਹੈ ਬੇਟਾ, ਮੰਨਦਾ ਮੈਂ, ਮਗਰ ਜਿੰਨਾ ਕਰ ਸਕਦੇ ਓਨਾ ਕਰੋ, ਠੀਕ ਹੈ ਨਾ। ਹੁਣ ਸਪੋਜ਼ ਤੁਸੀਂ ਘੰਟਾ ਬੈਠ ਸਕਦੇ ਹੋ, ਬੈਠੋ, ਆਦਤ ਪਾ ਲਓ, ਫਿਰ 5 ਮਿੰਟ ਵਧਾਈ ਚੱਲੋ, ਠੀਕ ਹੈ ਨਾ। ਉਹਦੇ ਨਾਲ ਫਿਰ ਉਹ ਠੀਕ ਹੋ ਜਾਊਗਾ। ਵਿੱਚ ਨੂੰ ਇੱਦਾਂ ਲੱਗਦਾ ਕਿ ਜਦੋਂ ਥੋੜਾ ਕਰ ਲੈਂਦੇ ਆ ਤਾਂ ਵੀ ਚੇਂਜ ਕਰ ਲਈਏ ਪੋਜੀਸ਼ਨ ਆਪਣੀ। ਕੋਸ਼ਿਸ਼ ਕਰੋ ਬੇਟਾ, ਜਿੰਨਾ ਹਿੱਲਣ ਤੋਂ ਬਗੈਰ ਬੈਠ ਸਕਦੇ ਹੋ ਨਾ, ਕੋਸ਼ਿਸ਼ ਕਰਦੇ ਰਹੋ ਬੇਟਾ। ਠੀਕ ਹੈ ਬੇਟਾ ਦੇਖੋ, ਜਦੋਂ ਹਿੱਲਦੇ ਆ ਨਾ, ਹੁਣ ਤੁਸੀਂ ਪਾਣੀ ਦਾ ਗਲਾਸ ਲੈ ਕੇ ਨਾ ਉਹਨੂੰ ਹਿਲਾ ਕੇ ਰੱਖ ਦਿਓ, ਕੀ ਹੋਊਗਾ? ਗਲਾਸ ਤਾਂ ਇੱਕਦਮ ਹਿੱਲਣਾ ਬੰਦ ਕਰ ਦਿੰਦਾ ਹੈ, ਮਗਰ ਪਾਣੀ ਤਾਂ ਹਲੇ ਵਕਤ ਲੱਗਦਾ ਹੈ ਨਾ। ਸੋ ਜਦੋਂ ਸਰੀਰ ਨੂੰ ਹਿਲਾਉਂਦੇ ਆ ਨਾ, ਮਨ ਉਹ ਐਂ ਚੱਕਰ 'ਚ ਪੈ ਜਾਂਦਾ ਹੈ ਨਾ। ਹੁਣ ਸਰੀਰ ਤਾਂ ਹਿੱਲਣਾ, ਤੁਸੀਂ 2 ਮਿੰਟ ਹਿੱਲ ਕੇ ਬੰਦ ਕਰਤਾ, ਮਗਰ ਮਨ ਨੇ ਜਿਹੜਾ ਚੱਕਰ ਪੂਰਾ ਕਰ ਲਿਆ, ਉਹ ਪਤਾ ਨਹੀਂ ਕਿਤੇ ਦਾ ਕਿਤੇ ਪਹੁੰਚ ਜਾਂਦਾ। ਫਿਰ ਇਸ ਕਰਕੇ ਆਪਾਂ ਨੂੰ ਕੀ ਸਮਝਾਇਆ ਗਿਆ? ਤਨ ਥਿਰ ਮਨ ਥਿਰ, ਕੋਸ਼ਿਸ਼ ਕਰੋ। ਠੀਕ ਹੈ ਜੀ। ਬਾਬਾ ਜੀ ਮੈਂ ਅੱਜ ਬਹੁਤ ਖੁਸ਼ ਹਾਂ ਜਿਹੜਾ ਮੈਨੂੰ ਤੁਸੀਂ ਇੱਥੇ ਖੜੇ ਰਹਿਣ ਦਾ ਮੌਕਾ ਦਿੱਤਾ। ਬਾਬਾ ਜੀ ਮੇਰਾ ਪਹਿਲਾ ਕੁਐਸਚਨ ਹੈ, ਨਾਮਦਾਨ ਦੀ ਬਖਸ਼ਿਸ਼ ਹੋਈ ਨੂੰ ਤਾਂ ਬਹੁਤ ਸਾਲ ਹੋ ਗਏ ਨੇ, ਪਰ ਹਜੇ ਕਮਾਈ ਨਹੀਂ ਹੋਈ ਕੋਈ। ਬੇਟਾ ਆਪਾਂ ਕਦੇ ਵੀ ਨਾ ਰੂਹਾਨੀਅਤ ਨੂੰ ਗਿਣਤੀ ਵਿੱਚ ਨਹੀਂ ਲਿਆਉਣਾ, ਪਿਆਰ ਵਿੱਚ ਗਿਣਤੀ ਨਹੀਂ ਹੁੰਦੀ। ਆਪਾਂ ਆਪਣੇ ਵੱਲੋਂ ਮਿਹਨਤ ਕਰਨੀ ਹੈ, ਆਪਣੇ ਵੱਲੋਂ ਨਿਭਾਉਣ ਦੀ ਕੋਸ਼ਿਸ਼ ਕਰਨੀ ਹੈ। ਇਨਸਾਨ ਕਮਜ਼ੋਰ ਹੈ, ਮਗਰ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੋ ਬੇਟਾ। ਹੁਣ ਜੋ ਪਹਿਲਾਂ ਕਰ ਸਕਦੇ ਸੀ ਹੋ ਗਿਆ, ਉਹਨੂੰ ਭੁੱਲ ਜਾਓ, ਅੱਗੇ ਦੇਖੋ, ਠੀਕ ਹੈ ਨਾ। ਆਪਾਂ ਅੱਗੇ ਦੇਖੀਏ ਕਿ ਆਪਾਂ ਆਪਣਾ ਜਿਹੜਾ ਅੱਗਾ ਹੈਗਾ ਉਹਨੂੰ ਬਚਾ ਕੇ ਰੱਖੀਏ ਔਰ ਆਪਣੇ ਵੱਲੋਂ ਪੂਰੀ ਮਿਹਨਤ ਕਰੀਏ, ਫਿਰ ਆਪਣੇ ਆਪ ਮਾਲਿਕ ਬਖਸ਼ਿਸ਼ ਕਰੂਗਾ। ਬਾਬਾ ਮੇਰਾ ਦੂਜਾ ਕੁਐਸਚਨ ਹੈ, ਮੇਰੇ ਨਾ ਨੈਗੇਟਿਵ ਥੋਟਸ ਬਹੁਤ ਆਉਂਦੇ ਆ, ਸਾਰਾ ਦਿਨ ਵਿਚਾਰ ਚੱਲਦੇ ਰਹਿੰਦੇ ਆ, ਇਹ ਵੀ ਕਾਰਨ ਹੈ ਜਿਹੜਾ ਸਿਮਰਨ ਸਮਾਨੀ ਬੇਟਾ। ਨੈਗੇਟਿਵ ਥੋਟਸ ਵੀ ਦੇਖੋ, ਹੁਣ ਮਨ ਪ੍ਰਭਾਵਿਤ ਹੋ ਜਾਂਦਾ ਹੈ। ਜਿਹੋ ਜਿਹੇ ਪ੍ਰਭਾਵ ਆਪਾਂ, ਹੁਣ ਪ੍ਰਭਾਵ ਕਿੱਥੋਂ ਆਉਂਦੇ ਆ? ਜੋ ਆਪਾਂ ਪੜ੍ਹਦੇ ਹਾਂ, ਦੇਖਦੇ ਹਾਂ। ਹੁਣ ਬੱਚਿਆਂ ਨੂੰ ਤਾਂ ਆਪਾਂ ਸਮਝਾ ਦਿੰਦੇ ਹਾਂ ਕਿ ਭਾਈ ਤੁਸੀਂ ਵਾਇਲੈਂਸ ਨਾ ਦੇਖੋ, ਇੰਨਾ ਸੈਕਸ ਟੀਵੀ 'ਤੇ ਨਾ ਦੇਖੋ, ਆਹ ਨਾ ਕਰੋ, ਆਹ ਨਾ ਕਰੋ। ਅਸੀਂ ਭੁੱਲ ਜਾਂਦੇ ਹਾਂ ਕਿ ਸਾਡੇ ਵੀ ਮਨ ਦੇ ਉੱਤੇ ਵੀ ਤਾਂ ਪ੍ਰਭਾਵ ਪੈ ਰਹੇ ਆ। ਹੁਣ ਜਿਹੋ ਜਿਹੇ ਪ੍ਰਭਾਵ ਪੈਣਗੇ ਬੇਟਾ, ਉਹੋ ਜਿਹੇ ਖਿਆਲ ਆਉਣਗੇ। ਹੁਣ ਇਸ ਕਰਕੇ ਇਹ ਸਾਡੇ ਉੱਤੇ ਹੈਗਾ ਨਿਰਭਰ ਕਿ ਅਸੀਂ ਆਪਣੇ ਆਪ ਨੂੰ ਬਚਾ ਕੇ ਰੱਖੀਏ। ਹੁਣ ਜੇ ਆਪਾਂ ਚੰਗੀ ਸੋਭਤ ਰੱਖਾਂਗੇ, ਚੰਗੇ ਪ੍ਰਭਾਵ ਪੈਣਗੇ, ਆਪਣੇ ਆਪ ਚੰਗਾ ਹੋਊਗਾ ਬੇਟਾ। ਸੋ ਇਹ ਆਪਣੀ ਕਰਨੀ ਹੈ ਬੇਟਾ, ਕਿਸੇ ਹੋਰ ਦੀ ਨਹੀਂ ਗੀ। ਜਦੋਂ ਇਹੋ ਜਿਹੇ ਪ੍ਰਭਾਵ ਆਉਣ, ਤੁਸੀਂ ਆਪਣਾ ਸਿਮਰਨ ਸ਼ੁਰੂ ਕਰ ਦਿਓ। ਤੁਸੀਂ ਆਪਣਾ ਧਿਆਨ ਦੂਜੇ ਪਾਸੇ ਲਗਾ ਕੇ ਕੋਈ ਸਰਸੰਗ ਲਗਾ ਲਓ ਜਾਂ ਕੁਛ ਹੋਰ ਕਰੋ ਬੇਟਾ। ਬਈ ਸਾਰੇ ਪਰਿਵਾਰ ਤੇ ਦਇਆ ਮੇਰ ਰੱਖਣਾ, ਸਾਰਿਆਂ ਨੂੰ ਸੇਵਾ ਸਿਮਰਨ ਨਾਲ ਜੋੜੀ ਰੱਖ। ਬਾਬਾ ਜੀ ਬਹੁਤ ਕੋਸ਼ਿਸ਼ ਕਰੀਦੀ ਆ ਅਸੂਲਾਂ ਤੇ ਚੱਲਣ ਦੀ ਤੇ ਭਜਨ ਸਿਮਰਨ ਕਰਨ ਦੀ, ਪੂਰਾ ਵਕਤ ਨਹੀਂ ਦਿੱਤਾ ਜਾਂਦਾ। ਇਹ ਤਾਂ ਆਪਾਂ ਨੂੰ ਦੇਣਾ ਪਊਗਾ। ਹੁਣ ਕਿਸੇ ਵੀ ਚੀਜ਼ ਨੂੰ ਨਿਭਾਉਣ ਵਾਸਤੇ ਵਕਤ ਔਰ ਧਿਆਨ ਤਾਂ ਜ਼ਰੂਰੀ ਹੈ ਨਾ। ਹੁਣ ਜੇ ਪੂਰਾ ਵਕਤ ਨੌਕਰੀ ਤੇ ਨਹੀਂ ਜਾਵਾਂਗੇ, ਪੂਰੀ ਤਨਖਾਹ ਮਿਲੂਗੀ ਬੇਟਾ? ਬੱਚਾ ਪੂਰਾ ਦਿਨ ਸਕੂਲ ਨਹੀਂ ਰਹਿੰਦਾ, ਇੱਕ ਸਬਜੈਕਟ ਪੜ੍ਹ ਕੇ ਆ ਜਾਂਦਾ ਹੈ ਤਾਂ ਪਾਸ ਹੋਊਗਾ ਬੇਟਾ? ਸੋ ਇਹ ਤਾਂ ਸਾਨੂੰ ਬੇਟਾ 24 ਘੰਟੇ, 24 ਵਿੱਚ ਸਾਨੂੰ ਇੱਕੋ ਬੈਲੈਂਸ ਰੱਖਣਾ ਚਾਹੀਦਾ ਹੈ, ਆਪਣੇ ਕੰਮਕਾਜ ਵਿੱਚ ਵਾਸਤੇ, ਆਪਣੇ ਪਰਿਵਾਰ ਵਾਸਤੇ ਔਰ ਪਰਮਾਰਥ ਵਾਸਤੇ। ਬਾਬਾ ਜੀ ਦੂਜੀ ਬੇਨਤੀ ਆ, ਬੇਟੀ ਨੂੰ ਗੁੱਸਾ ਬਹੁਤ ਆਉਂਦਾ, ਜੇ ਸ਼ਾਦੀ ਦੀ ਗੱਲ ਕਰਦੇ ਹਾਂ ਤਾਂ ਵੀ ਉਹ ਗੁੱਸਾ। ਬੇਟਾ ਪਿਆਰ ਦੇ ਨਾਲ, ਇਹ ਉਮਰ ਹੀ ਇਹੋ ਜਿਹੀ ਹੈ ਬੇਟਾ, ਜਦੋਂ ਬੱਚੇ ਥੋੜ੍ਹੇ ਜਿਹੇ ਫਰਸਟ੍ਰੇਸ਼ਨ ਵਿੱਚ ਨਾ ਆਪਣਾ ਗੁੱਸਾ ਜ਼ਾਹਿਰ ਕਰਦੇ ਹੈ, ਮਗਰ ਪਿਆਰ ਦੇ ਨਾਲ। ਬੱਚਿਆਂ ਤੇ ਦੇਰ ਮੇਲ ਬਣਾਈ ਕੋਈ ਬਾਬਾ ਜੀ ਰਸਮ ਬਾਬਾ ਜੀ ਭਜਨ ਸਿਮਰਨ ਨਹੀਂ ਆਉਂਦਾ, ਸੇਵਾ ਜਿਤਨੀ ਮਰਜ਼ੀ ਕਰਾ ਲਓ। ਭਜਨ ਸਿਮਰਨ ਹੋਊਗਾ ਜੇ ਆਪਾਂ ਕਰਾਂਗੇ। ਸਿਮਰਨ ਤਾਂ ਕਰ ਲੈਂਦੇ ਆ, ਤਾਂ ਭਜਨ ਤੇ ਨਹੀਂ ਬੈਠਿਆ ਜਾਂਦਾ। ਨਹੀਂ ਬੇਟਾ, ਉਹ ਸਾਰਾ ਕੁਝ ਹੈ ਹੀ ਭਜਨ ਬੇਟਾ। ਸਿਮਰਨ ਤਾਂ ਸਿਰਫ ਉਹਦੀ ਪ੍ਰੈਪਰੇਸ਼ਨ ਹੈ ਨਾ। ਹਾਂਜੀ।
ਸੋ ਜਿੰਨਾ ਚਿਰ ਆਪਾਂ ਭਜਨ ਨਹੀਂ ਕਰਾਂਗੇ, ਸ਼ਬਦ ਨਾਲ ਨਹੀਂ ਜੁੜਾਂਗੇ, ਤਾਂ ਆਪਣੇ ਕਰਮਾਂ ਦਾ ਹਿਸਾਬ ਕਿਤਾਬ ਕਿਵੇਂ ਖਤਮ ਹੋਊਗਾ ਬੇਟਾ? ਤੇ ਮਿਹਰ ਕਰੋ, ਡਬਲ ਟਾਈਮ ਦੇਵਾਂ ਫਿਰ। ਨਹੀਂ, ਦਇਆ ਮੇਰੇ ਤਾਂ ਬਹੁਤ ਹੈ, ਆਪਾਂ ਨੂੰ ਕਦਰ ਕਰਨ ਦੀ ਲੋੜ ਹੈ, ਸਮਝਣ ਦੀ ਲੋੜ ਹੈ ਬੇਟਾ। ਤੁਸੀਂ ਵਕਤ ਦਿਓ। बाबा जी मैं पहली बार आया इधर यहाँ पर, तो मुझे काफ़ी अच्छा लग रहा है और मेरे को घर जाने का मन नहीं कर रहा है बिल्कुल भी। नहीं बेटा, हम यहाँ सेवा करने के लिए आए हैं, हम रहने के लिए नहीं आए, ठीक है ना बेटा? मन में एक इच्छा होती है, हमने एक तस्वीर सी बनाई होती है कि ऐसे होना चाहिए, ऐसे होना चाहिए। वो 100% हो नहीं सकता बेटा। हम एक भ्रम में रह रहे हैं, थोड़ी देर के लिए सभी चीज़ें अच्छी लगती हैं। अब आपको सारा साल यहाँ रहना पड़े, फिर आपको एहसास हो जाएगा कि यहाँ भी कमज़ोरियाँ हैं, यहाँ भी दुख तकलीफ़ें हैं। तो ये हमारी मन की बात है बेटा। मन हर वक्त जिम्मेवारी से भागता है और आसान तरीका ढूंढता है बेटा। आसान तरीका है नहीं कोई। जिम्मेवारियों को सामना करना पड़ेगा, जिम्मेवारियों को निभाना पड़ेगा बेटा। बाबा जी दूसरा सवाल है कि मैं अपनी फास्ट फूड की अपनी क्या नाम है रेस्टोरेंट खोला था, तो मैं हमेशा खोलता हूँ और फिर कुछ बीच में अच्छा होता है और फिर बीच में फिर ऐसा लगता है कि सब कुछ ख़त्म हो गया। नहीं बेटा, वक्त निकालें, सोच विचार करें, माँ बाप से सलाह करें, मगर फिर मेहनत करें। अब शुरू करना बंद कर देना, शुरू करना बंद कर देना, ऐसे ज़िंदगी नहीं गुजारी जाएगी। शुरू में विचार करके एक चीज़ को पकड़ लें और फिर मेहनत करके उसमें लगे रहें। ਬਾਬਾ ਜੀ ਮੈਂ ਹਜੂਰ ਮਹਾਰਾਜ ਜੀ ਤੋਂ ਨਾਮ ਲਿਆ ਸੀ 90 ਚ ਬਾਬਾ ਜੀ, ਤੇ ਜਦੋਂ ਨਾਮ ਦੀ ਬਖਸ਼ਿਸ਼ ਹੋ ਗਈ ਤੇ ਬਾਅਦ ਦੇ ਵਿੱਚ ਧੁਨ ਸੁਣਨ ਵਾਸਤੇ ਬਿਠਾਇਆ ਗਿਆ ਸੀ ਬਾਬਾ ਜੀ। ਤੇ ਸੇਵਾਦਾਰਾਂ ਨੇ ਕਿਹਾ ਸੀ ਵੀ ਜੇ ਕਿਸੇ ਨੂੰ ਧੁਨ ਸੁਣਾਈ ਨਹੀਂ ਦਿੱਤੀ ਤਾਂ ਦੱਸੋ। ਤੇ ਬਾਬਾ ਜੀ ਮੈਂ ਚੁੱਪ ਕਰਕੇ ਉੱਥੇ ਨਹੀਂ ਦੱਸਿਆ, ਮੈਨੂੰ ਸੁਣਾਈ ਨਹੀਂ ਦਿੱਤੀ ਸੀ ਸਰ ਅੱਜ ਤੱਕ ਬਾਬਾ ਜੀ। ਨਹੀਂ ਬੇਟਾ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ, ਸਾਰਿਆਂ ਨੂੰ ਤਾਂ ਸੁਣਾਈ ਵੀ ਨਹੀਂ ਦਿੰਦੀ। ਇਹ ਸਾਡੇ ਮਨ ਦੀ ਅਵਸਥਾ ਹੈ ਬੇਟਾ। ਸਾਡਾ ਕਈ ਵਾਰੀ ਮਨ ਉਸ ਵਕਤ ਇਕਾਗਰ ਹੁੰਦਾ ਹੈ, ਕਈ ਵਾਰੀ ਘਬਰਾਹਟ ਹੁੰਦੀ ਹੈ, ਠੀਕ ਹੈ ਨਾ? ਔਰ ਉਸ ਘਬਰਾਹਟ ਵਿੱਚ ਸਾਡਾ ਧਿਆਨ ਦੂਜੇ ਪਾਸੇ ਹੁੰਦਾ ਹੈਗਾ। ਤਾਂ ਤੁਸੀਂ ਐ ਨਾ ਫਿਕਰ ਕਰੋ ਬੇਟਾ, ਜਿਹੜੀ ਧੁਨ ਹੈ ਨਾ ਉਹ 24 ਘੰਟੇ ਆਪਣੇ ਸਾਰਿਆਂ ਵਿੱਚ ਵੱਜ ਰਹੀ ਹੈ, ਕਿਸੇ ਨੇ ਬਾਹਰੋਂ ਨਹੀਂ ਪਾਣੀ ਜੀ। ਉਸ ਤੋਂ ਬਗੈਰ ਆਪਾਂ ਜ਼ਿੰਦੇ ਨਹੀਂ ਰਹਿ ਸਕਦੇ। ਸੋ ਧੁਨ ਹੈਗੀ ਹੈ, ਅਸੀਂ ਸੁਣਨਾ ਹੈ, ਸਾਡਾ ਧਿਆਨ ਇਕਾਗਰ ਨਹੀਂ, ਇਸ ਕਰਕੇ ਸਾਨੂੰ ਸੁਣਾਈ ਨਹੀਂ ਦਿੰਦੀ। ਭਜਨ ਸਿਮਰਨ ਦੇ ਨਾਲ ਜਿਵੇਂ ਜਿਵੇਂ ਧਿਆਨ ਨੂੰ ਇਕਾਗਰ ਕਰਾਂਗੇ ਬੇਟਾ, ਆਪਣੇ ਆਪ ਉਹ ਸੁਣਾਈ ਦਿਓਗੀ ਜੀ ਬਾਬਾ ਜੀ। ਬਾਬਾ ਜੀ ਜਦੋਂ ਮੈਂ ਸਿਮਰਨ ਤੇ ਬੈਠਦਾ ਘੰਟੇ ਤੋਂ ਉੱਪਰ ਨਹੀਂ ਬਾਬਾ ਜੀ ਜਾਇਆ ਜਰਾ, ਘੰਟੇ ਤੇ ਜਾ ਕੇ ਸਰੀਰ ਐ ਹੋ ਜਾਂਦਾ ਵੀ ਬਹੁਤ ਭਾਰਾ ਹੋ ਗਿਆ। ਤੇ ਉਹ ਭਜਨ ਤੇ ਬੈਠਣਾ ਇਹ ਵੀ ਬੇਟਾ ਇੱਕ ਅਵਸਥਾ ਹੈ ਜਿਸ ਤੋਂ ਆਪਾਂ ਉੱਤੇ ਅੱਗੇ ਵਧਣਾ ਹੈਗਾ। ਇਹ ਜਿਸਮ ਕਈ ਵਾਰੀ ਰਿਐਕਟ ਕਰਦਾ ਹੈ, ਸੋ ਇਹੋ ਜਿਹਾ ਮਹਿਸੂਸ ਹੋਊਗਾ, ਮਗਰ ਇਹ ਕੋਈ ਨਾ ਬਿਮਾਰੀ ਹੈ ਨਾ ਜਿਸਮ ਦਾ ਕੋਈ ਰੋਗ ਹੈ, ਇਹ ਸਿਰਫ ਇੱਕ ਅਵਸਥਾ ਹੈ। ਸੋ ਆਪਾਂ ਇਸ ਤੋਂ ਅੱਗੇ ਵਧਣਾ ਹੈ बेटा। बाबा जी इसे जन्म चले जाएगा। बाबा जी जब भी मेरी लाइफ में कोई आता है ना, मैं उससे इमोशनली अटैच हो जाता हूँ, फिर वो जल्दी से जल्दी मेरी लाइफ से चला जाता है, तो मेरे को बहुत दुख होता है। मैं डिप्रेशन वगैरह गया और ना स्टडीज़ पे कॉन्सेंट्रेट कर पाता हूँ। देखो, रिश्ता निभाने के लिए ना बेटा काफ़ी कुछ चाहिए। अगर हम किसी चीज़ के ऊपर हावी हो जाएंगे, ज़्यादा बोझ डालेंगे, तो वो डर जाएगा इंसान बेटा। तो आप अपना वजूद रखें, ये ठीक है कि साथी चाहिए, मगर अगर आप अपना वजूद को इतना हावी कर देंगे तो दूसरे को तो डरा देंगे ना आप। तो थोड़ा सा संभल के। और बेटा ज़िंदगी हम अकेले आए हैं और अकेले जाना है। ये भी एक भ्रम है कि कोई साथ निभाएगा या हमारा जन्मों जन्मों तक साथ देगा, ये सिर्फ पिक्चरों में होता है। सो अपने आप को इतना ताकतवर बनाएं, अपने अंदर हिम्मत रखें। क्यों हम किसी के नीचे दबें? बाबा जी मेरा दूसरा क्वेश्चन ये है कि बाबा जी कोई भी मेरे को टीज़ वगैरह करता है या कोई भी करता है तो मेरे को बहुत गुस्सा आता है, पर पापा ये कहते हैं कि अगर आपने गुस्सा कर दिया तो आप जो भी सेवा कर रहे हो वो मिट्टी हो जाएगी। नहीं बेटा, अगर टीज़ करता है तो हमें क्या फ़र्क होना चाहिए बेटा? हमें रिएक्ट नहीं करना चाहिए। जब आप रिएक्ट करते हो ना, दूसरे की खुशी उसमें है, और अगर आप रिएक्ट नहीं करोगे तो उसकी खुशी ख़त्म हो जाएगी बेटा।
ठीक है ना। हाँ, चुप करके वहाँ से चले जाओ, वो बोलता है बोलने दो, हमें क्या फ़र्क पड़ता है। उसके कहने से मेरी ज़िंदगी तो नहीं बदलेगी, मगर उसके कहने पे मैं रिएक्ट करूँगा तो मैं फिर उसके जाल में फंस गया। बाबा जी मेरी फैमिली और मेरे पे दया मेहर बनाए रखना और नामदान की बख्शिश करना। ਬਾਬਾ ਜੀ ਕਈ ਵਾਰੀ ਜਦੋਂ ਮਤਲਬ ਕਿ ਆਪਾਂ ਦੇਖਦੇ ਹਾਂ ਬਾਜ਼ਾਰ ਜਾਂ ਕਿਤੇ ਹੋਰ, ਤੇ ਵੀ ਆਪਾਂ ਕਿਸੇ ਦੀ ਮਦਦ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉੱਥੇ ਆਪਾਂ ਇਹ ਸੋਚ ਲੈਂਦੇ ਹਾਂ, ਜਿਵੇਂ ਆਪਾਂ ਨਹੀਂ ਵੀ ਸੋਚਦੇ, ਜੇ ਆਪਣੇ ਪੇਰੈਂਟਸ ਇਹ ਸੋਚ ਲੈਂਦੇ ਆ ਵੀ ਤੂੰ ਛੱਡ, ਤੂੰ ਕੀ ਲੈਣਾ, ਵੀ ਐਵੇਂ ਆਪਣੀ ਬਦਨਾਮੀ ਹੋ ਜੂ, ਵੀ ਭਾਵੇਂ ਉਹ ਸਹੀ ਹੈ, ਕਹਿੰਦੇ ਅਗਲਾ ਆਪੇ ਆਪਦਾ ਦੇਖਦਾ ਫਿਰੂਗਾ। ਅਤੇ ਉੱਥੇ ਮਤਲਬ ਕਿ ਉਸ ਹਾਲਾਤ 'ਚ ਵੀ ਆਪਾਂ ਨੂੰ ਉਹ ਬੰਦੇ ਨਾਲ ਖੜਨਾ ਚਾਹੀਦਾ ਕਿ ਵੀ ਇਹ ਸੋਚਣਾ ਚਾਹੀਦਾ ਕਿ ਛੱਡ, ਵੀ ਜੋ ਹੋਊਗੀ ਆਪੇ। बेटा दोनों चीज़ां ही ठीक है, थोड़ी जिहड़ी गल है बिल्कुल सही है, मगर माँ बाप की भी गल आपां नूं विचारनी चाहिदी है। बेटा दूजे नूं आपां उन्ना ही दे सकते हैं जो अपने कोले है। मेरी जेब 100 रुपये है, मैं दूजे नूं 90 दे सकदा, जो मेरी जेब विच है नहीं मैं दे नहीं सकदा। हुण जिन्ना चिर मेरे पैर ज़मीन दे उत्ते नहीं, ठीक है ना, मेरा कोई वजूद नहीं गा, मैं की किसी की मदद करूँगा। बेटा आपां रौला पा के बह जावांगे, होना कुछ नहीं गा, ठीक है। इस करके आपां अपने पैरों के उत्ते खड़े होइए, उस मुकाम ते पहुँच सकीए जिथे आपां इन्हां चीज़ां नूं बदल सकते हैं, तां करांगे तां फायदा होऊगा। हुण जे मैं उही सड़क ते बाहर खड़ा हो के रौला पाई जावां, मैं कितना घंटा पा लूँगा, 2 घंटा पा लूँगा, किसी कोई सुनूगा कोई नहीं सुनूगा, गल कुछ बननी नहीं। बेटा सो जदों आपां फर्क कर सकते हैं उदों करिए, बजाए इहदे कि आपां जने गणे दे नाल जाके रौला पाना शुरू कर दिए। बेटा ਤੇ ਸੈਕਿੰਡ ਕੁਐਸਚਨ ਇਹ ਸਰ, ਬਾਬਾ ਜੀ ਜਦੋਂ ਮਤਲਬ ਕਿ ਇੱਥੋਂ ਸਤਸੰਗ 'ਤੇ ਜਾਣਾ ਹੁੰਦਾ ਹੈ ਅਤੇ ਕਈ ਵਾਰੀ ਨਾ ਟਾਈਮ ਥੋੜ੍ਹਾ ਲੇਟ ਹੋ ਜਾਂਦੇ ਆ, ਅਤੇ ਫਿਰ ਨਾ ਇਹ ਸੋਚ ਕੇ ਜਿਵੇਂ ਘਰ ਦੇ ਕਹਿੰਦੇ ਵੀ ਕਹਿੰਦੇ ਹੁਣ ਤਾਂ 4:45 ਹੋ ਗਏ, ਜਿਵੇਂ 5 ਵਜੇ ਸਤਸੰਗ ਸ਼ੁਰੂ ਹੋਣਾ, ਹੁਣ ਕੀ ਕਰਨਾ, ਉਹ ਨਾ ਕਹਿੰਦੇ ਵੀ ਲੇਟ ਹੋ ਜਾਣਗੇ ਜਾਂਦੇ, ਅਤੇ ਫਿਰ ਕੈਂਸਲ ਕਰ ਦਿੰਦੇ ਆ ਸਲਾਹ, ਅਤੇ ਵੀ ਫਿਰ ਰੁਕ ਜਾਣਾ ਚਾਹੀਦਾ ਕਿ ਜਾਣਾ ਹੀ ਚਾਹੀਦਾ, ਭਲਾ ਟਾਈਮ लेट भी हो जाए। कोई हो गए बेटा, एक घड़ी आधी से भी आध, कुछ चंगी चीज़ तक गल करना च पऊगी, भावें 1 मिनट भी पवे, मगर पऊगी तो सही। घरे बह के तो पुठियां गल्लां सोचांगे, वो सैलफोन के उत्ते रवांगे आपां, वो भावें 1 मिनट 2 मिनट 3 मिनट कोई चंगी चीज़ तो अपने कन्ना च पवे, मगर नाल ये भी सोचना चाहिए कि बेटा आप टाइम सिर जाइए। ਰਾਜਸਵਾਮੀ ਬਾਬਾ ਜੀ ਸ਼ੁਕਰ ਹੈ ਤੁਹਾਡਾ, ਬਹੁਤ ਬਹੁਤ ਸ਼ੁਕਰ ਹੈ। ਅਤੇ ਬਾਬਾ ਜੀ ਪਹਿਲਾਂ ਤਾਂ ਮੈਂ ਹੋ ਜਾਂਦਾ ਸੀ ਸਿਮਰਨ ਭਜਨ, ਹੁਣ ਬਹੁਤ ਘੱਟ ਹੁੰਦਾ ਜੀ। ਨਹੀਂ ਬੇਟਾ ਇਹ ਤਾਂ ਆਪਾਂ ਨੂੰ ਦੇਖਣਾ ਚਾਹੀਦਾ ਬੇਟਾ, ਜਿੰਨਾ ਚਿਰ ਆਪਾਂ ਨਹੀਂ ਕਰਾਂਗੇ ਤਾਂ ਆਪਾਂ ਨੂੰ ਕਿਵੇਂ ਨਤੀਜਾ ਮਿਲੂਗਾ ਬੇਟਾ, ਠੀਕ ਹੈ ਨਾ। ਸੋ ਜਿੰਨਾ ਹੋ ਸਕਦਾ ਕਰੋ ਤੁਸੀਂ। ਬਾਬਾ ਜੀ ਮੇਰਾ ਦੂਸਰਾ ਕੁਐਸਚਨ ਹੈ ਵੀ ਮੇਰੇ ਘਰ ਵਾਲੇ ਦੇ ਉੱਤੇ ਦਰਦ ਜ਼ਿਆਦਾ ਹੁੰਦੀ ਰਹਿੰਦੀ ਹੈ ਜੀ, ਅਤੇ ਮੈਂ ਕਹਿੰਦੀ ਹਾਂ ਵੀ ਪਹਿਲਾਂ ਮੈਂ ਚੱਲ ਜਾਵਾਂ, ਤੁਸੀਂ ਬਾਅਦ 'ਚ ਜਾਇਓ, ਮੈਨੂੰ ਉਹਨਾਂ ਦਾ ਬੜਾ ਦੁੱਖ ਲੱਗਦਾ ਜੇ, ਅਤੇ ਦਇਆ ਮਿਹਰ ਕਰਿਓ, ਉਹਨਾਂ ਨੂੰ ਚਾਹੇ ਠੀਕ ਰੱਖਿਓ। ਮੇਰਾ ਖਿਆਲ ਹਰੇਕ ਮੀਆਂ ਬੀਵੀ ਵਿੱਚ ਲੜਾਈ ਹੁੰਦੀ ਹੋਊਗੀ ਕਿ ਪਹਿਲਾਂ ਕਿਹਨੇ ਜਾਣਾ ਹੈ ਨਾ। ਹਾਂ, ਸਾਰੇ ਹੀ ਕਹਿੰਦੇ ਹੋਣਗੇ ਜਿੱਥੇ ਪਿਆਰ ਹੈ ਕਿ ਤੈਨੂੰ ਕੌਣ ਸੰਭਾਲੂਗਾ, ਕਿਵੇਂ ਕੰਮ ਹੋਊਗਾ, मगर बेटा ये तो मालिक दी मौज है, अपने वास की गल थोड़ी है। बाबा जी मेरी बेटी है नहीं ना कोई भी, मेरा बेटा मैनू अगे कहता सी ते तू मम्मी मेरे नाल प्यार बहुत घट करनी है, फिर मन बड़ा दुखी हुंदा है। वो बेटा है बिस्तरा साढ़े च सेवा करना नहीं है, नहीं सोचीदा हुंदा, इसे करके बेटियां होनियां चाहिए हाँ ना। बाबा बेटी जी हुंदी तां कदे ना इहो जी गल कहंदी, बेटियां तो बगैर कुछ नहीं है, बेटियां नाल बंदा बहुत दुख सुख कर लैंदा है। ਉਹ ਬੇਟਾ ਇਹ ਬੱਚਿਆਂ ਦੀ ਐਵੇਂ ਆਦਤ ਜੀ ਹੁੰਦੀ ਹੈ, ਜਦੋਂ ਉਹਨਾਂ ਨੂੰ ਜ਼ਿਆਦਾ ਧਿਆਨ ਚਾਹੀਦਾ ਹੁੰਦਾ ਜਾਂ ਕੋਈ ਚੀਜ਼ ਚਾਹੀਦੀ ਹੁੰਦੀ ਹੈ ਨਾ, ਫੱਟ ਦੇਣੇ ਕਹਿ ਦਿੰਦੇ ਆ ਤੁਸੀਂ ਪਿਆਰ ਨਹੀਂ ਕਰਦੇ ਮੈਨੂੰ। ਬਾਬਾ ਜੀ ਮੈਂ ਤੋਂ ਸਿਮਰਨ ਨਹੀਂ ਹੁੰਦਾ, ਮੈਨੂੰ ਤੁਸੀਂ ਲੈ ਕੇ ਜਾਣਾ ਜੀ, ਕਿਸ ਨੂੰ ਨਹੀਂ ਘਲਾਣਾ, ਤੁਸੀਂ ਲੈ ਕੇ ਜਾਣਾ ਜੀ। ਤੇ ਬਾਬਾ ਜੀ ਦਿਆ ਮੇਰ ਕੋਈ ਰਾਜਸਵਾਮੀ ਬਾਬਾ ਜੀ ਮੇਰਾ ਪਹਿਲਾ ਕੁਐਸਚਨ ਇਹ ਹੈ ਵੀ ਕੋਈ ਵੀ ਮਨੁੱਖ ਜਿਨ੍ਹਾਂ ਨੇ ਨਾਮ ਸ਼ਬਦ ਲਿਆ ਹੋਇਆ ਜੀ, ਨਾਮ ਤੇ ਸਿਮਰਨ ਸੇਵਾ, ਉਹਨਾਂ ਵਿੱਚੋਂ ਜੋ ਮਨੁੱਖ ਸੇਵਾ ਅਤੇ ਸਿਮਰਨ ਦੇ ਵਿੱਚੋਂ ਇੱਕ ਨੂੰ ਅਪਣਾਉਂਦਾ ਹੈ ਕਿ ਕੀ ਉਹਦਾ ਪਾਰ ਉਤਾਰਾ ਹੋ ਜਾਊਗਾ ਜੀ। ਬੇਟਾ ਦੇਖੋ, ਜਿੱਥੇ ਭਜਨ ਸਿਮਰਨ ਦੀ ਗੱਲ ਹੈ ਨਾ, ਬਾਹਰਲੀ ਸੇਵਾ ਤਾਂ ਮਾਹੌਲ ਬਣਾਉਣ ਵਾਸਤੇ ਹੈ, ਅਸਲ ਭਜਨ ਸਿਮਰਨ ਹੈ। ਹੁਣ ਭਜਨ ਸਿਮਰਨ ਵਿੱਚ ਵੀ ਜਿਹੜਾ ਸਿਮਰਨ ਹੈ ਉਹ ਤਾਂ ਸਿਰਫ ਮਨ ਦੀ ਇਕਾਗਰਤਾ ਵਾਸਤੇ ਹੈ।
ਜਿਵੇਂ ਜਿਵੇਂ ਇਕਾਗਰਤਾ ਆਊਗੀ ਅਸੀਂ ਉਹਨੂੰ ਸ਼ਬਦ ਦੇ ਨਾਲ ਜੋੜਨਾ ਹੈ। ਤਾਕਤ ਸ਼ਬਦ ਵਿੱਚ ਹੈ, ਠੀਕ ਹੈ ਨਾ। ਸ਼ਬਦ ਕਰਮ ਕੀ ਰੇਖ ਕਟਾਏ, ਸ਼ਬਦ ਸ਼ਬਦ ਸੇ ਜਾਈ ਮਿਲਾਏ। ਸ਼ਬਦ ਤੋਂ ਬਗੈਰ ਨਹੀਂ ਕੁਝ ਹੋ ਸਕਦਾ। ਹੁਣੇ ਤਾਂ ਉਹੀ ਗੱਲ ਹੈ, ਸਬਜ਼ੀ ਬਣਾ ਲਈ ਮਗਰ ਤਿਆਰ ਨਹੀਂ ਕੀਤੀ, ਤੇ ਫਿਰ ਸਿਰਫ ਜਿੰਨਾ ਚਿਰ ਉਹਨੂੰ ਤਿਆਰ ਕਰਕੇ ਖਾਵਾਂਗੇ ਨਹੀਂ ਤਾਂ ਭੁੱਖ ਤਾਂ ਨਹੀਂ ਮਿਟਣੀ। ਸੋ ਹੈ ਤਾਂ ਸਭ ਕੁਝ ਬੇਟਾ ਸ਼ਬਦ। ਸੋ ਸਿਮਰਨ ਸਿਰਫ ਤਿਆਰੀ ਹੈ, ਤਿਆਰੀ ਕਰਕੇ ਆਪਾਂ ਸ਼ਬਦ ਦੇ ਨਾਲ ਜੋੜਨੀ ਹੈ, ਤਾਂ ਹੀ ਆਪਾਂ ਨੂੰ ਸਹਾਰਾ ਮਿਲੂਗਾ। ਠੀਕ ਹੈ ਬਾਬਾ ਜੀ, ਸਾਰੀ ਸੰਗਤ ਨੂੰ ਖੁਸ਼ ਰੱਖਣਾ, ਮਿਹਰ ਭਰਿਆ ਹੱਥ ਰੱਖਣਾ, ਸੇਵਾ ਕਰਨ ਦੀ ਤਾਕਤ ਬਖਸ਼ਣਾ। ਰਾਸਮ ਬਾਬਾ ਜੀ ਮੇਰੇ ਡੈਡੀ ਜੀ ਨਾ ਬਿਆਸ ਨਹੀਂ ਆਉਂਦੇ, ਤੇ ਦਇਆ ਮਿਹਰ ਕਰਨਾ ਕਿ ਉਹ ਸਾਡੇ ਨਾਲ ਬਿਆਸ ਆਉਣ। ਉਹ ਤੁਹਾਡਾ ਫਾਦਰ ਹੈ ਕਿ ਤੁਸੀਂ ਉਹਦੇ ਹੈ? ਨਹੀਂ, ਮੁਸ਼ਕਿਲਾਂ ਨਾਲ ਭੇਜਦੇ ਨੇ ਬਿਆਸ ਸਾਨੂੰ। ਨਹੀਂ ਬੇਟਾ, ਐ ਨਹੀਂ ਕਹੀਦਾ ਹੁੰਦਾ। ਹਰੇਕ ਦੀ ਆਪਣੀ ਆਪਣੀ ਜ਼ਿੰਮੇਵਾਰੀ ਹੈ ਬੇਟਾ। ਹੁਣ ਘਰ ਵੀ ਤਾਂ ਚਲਾਉਣਾ ਹੈ ਨਾ ਕਿਸੇ ਨੇ। ਹਰੇਕ ਦਾ ਤਾਂ ਇਹੋ ਜਿਹਾ ਮਾਹੌਲ ਨਹੀਂ ਕਿ ਆਰਾਮ ਦੇ ਨਾਲ ਆ ਸਕਦਾ ਹੈਗਾ। ਜੇ ਉਹ ਤੁਹਾਨੂੰ ਭੇਜ ਦਿੰਦੇ ਆ ਇੰਨਾ ਹੀ ਬਹੁਤ ਚੰਗਾ ਹੈ ਬੇਟਾ। ਨਹੀਂ, ਇੱਕ ਅੱਧੀ ਵਾਰ ਤਾਂ ਸਾਡੇ ਨਾਲ ਆਣ। ਹੈ ਇੱਕ ਅੱਧੀ ਵਾਰ ਤਾਂ ਸਾਡੇ ਨਾਲ ਆਣ। ਬੇਟਾ ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਘਰ ਦਾ ਮਾਹੌਲ ਇਹੋ ਜਿਹਾ ਬਣਾਓ ਕਿ ਉਹ ਪ੍ਰੇਮ ਔਰ ਪਿਆਰ ਦੀ ਭਾਵਨਾ ਵਿੱਚ ਖੁਦ ਕਹਿਣ ਕਿ ਚਲੋ ਮੈਂ ਤੁਹਾਡੇ ਨਾਲ ਚੱਲਦਾ। ਗਿਲੇ ਸ਼ਿਕਵਿਆਂ ਨਾਲ ਨਹੀਂ, ਜ਼ਬਰਦਸਤੀ ਦੇ ਨਾਲ ਨਹੀਂ। ਤੁਸੀਂ ਕਹੋ ਕਿ ਅਸੀਂ ਇਹਨਾਂ ਘਰ ਵਿੱਚ ਪਿਆਰ ਬਣਾਉਣਾ ਹੈ, ਇਹੋ ਜਿਹਾ ਮਾਹੌਲ ਬਣਾਉਣਾ ਹੈ ਕਿ ਆਪਣੇ ਆਪ ਉਹਨਾਂ 'ਤੇ ਅਸਰ ਹੋਊਗਾ ਕਿ ਉਹ ਕਹਿਣ ਮੈਂ ਵੀ ਨਾਲ ਚੱਲੂਗਾ। ਨਾਮਦਾਨ ਦੀ ਬਖਸ਼ਿਸ਼ ਕਰਨਾ, ਪੂਰੇ ਪਰਿਵਾਰ ਤੇ ਦਇਆ ਮਿਹਰ ਬਣਾਈ। ਬਾਬਾ ਜੀ, ਤੁਸੀਂ ਸਤਸੰਗਾਂ 'ਚ ਹਮੇਸ਼ਾ ਕਹਿੰਦੇ ਹੋ ਵੀ ਗੁਰੂ ਦੀ ਚਾਲ ਤੁਸੀਂ ਨਹੀਂ ਚੱਲ ਸਕਦੇ, ਨਾ ਅੱਗੇ ਤੇ ਨਾ ਪਿੱਛੇ, ਤੇ ਮੋਢੇ ਨਾਲ ਮੋਢਾ ਰਲਾ ਕੇ। ਇਹ ਤਾਂ ਗੁਰੂ ਦੀ ਵਡਿਆਈ ਹੈ ਨਾ, ਵੀ ਉਹ ਇਹ ਇੰਨੀ ਵੱਡੀ ਗੱਲ ਕਹਿ ਰਿਹਾ, ਤੇ ਪਰ ਇੱਕ ਸਿੱਖ ਕਿਵੇਂ ਲਾਇਕ ਬਣੇ ਇਸ ਚੀਜ਼ ਵਾਸਤੇ। ਕਾਫੀ ਵਡਿਆਈ ਹੈ। ਹੁਣ ਦੇਖੋ ਅੱਜ ਬੱਚੇ ਹੈ, ਮੈਂ ਇਹਨਾਂ ਨਾਲ ਭੱਜ ਸਕਦਾ? ਇਹ ਤਾਂ 2 ਮਿੰਟਾਂ 'ਚ ਮੇਰੇ ਤੋਂ ਅੱਗੇ ਨਿਕਲ ਜਾਣਗੇ। ਮੈਂ ਤਾਂ ਇਸ ਕਰਕੇ ਕਹਿੰਦਾ ਕਿ ਉਹ ਭਾਈ ਤੁਸੀਂ ਮੇਰੇ ਨਾਲ ਚੱਲੋ, ਆਪਾਂ ਇਕੱਠੇ ਚੱਲੀਏ। ਨਹੀਂ, ਤੁਸੀਂ ਚਲਾਓਗੇ ਨਾਲ? ਬੇਟਾ ਦੇਖੋ ਹਰੇਕ ਵਿੱਚ ਬੇਟਾ ਤਾਕਤ ਵੀ ਹੁੰਦੀ ਹੈ, ਕਮਜ਼ੋਰੀ ਵੀ ਹੁੰਦੀ ਹੈ। ਆਪਾਂ ਇੱਕ ਦੂਜੇ ਦਾ ਸਾਥ ਦੇਣਾ ਬੇਟਾ। ਆਪਾਂ ਇੱਕ ਦੂਜੇ ਨੂੰ ਕੰਪਲੀਮੈਂਟ ਕਰਨਾ ਕਿ ਜੇ ਇੱਕ 'ਚ ਕਮਜ਼ੋਰੀ ਹੈ, ਤੁਹਾਡੇ ਵਿੱਚ ਉਹ ਤਾਕਤ ਹੈ, ਤੁਸੀਂ ਉਹਦਾ ਸਹਾਰਾ ਬਣ ਕੇ ਉਹਦਾ ਸਾਥ ਦੇ ਸਕੋ। ਇਹੀ ਜ਼ਿੰਦਗੀ ਦਾ ਸਾਥ ਹੁੰਦਾ ਬੇਟਾ। ਕੋਈ ਵੀ ਇਹੋ ਜਿਹਾ ਇਨਸਾਨ ਨਹੀਂ ਜਿਹਦੇ 'ਚ ਕੋਈ ਕਮਜ਼ੋਰੀ ਨਹੀਂ, ਠੀਕ ਹੈ ਨਾ। ਹਰੇਕ ਵਿੱਚ ਕੋਈ ਨਾ ਕੋਈ ਕਮਜ਼ੋਰੀ ਹੈ। ਜੇ ਇੱਕ ਦੂਜੇ ਦਾ ਸਾਥ ਦੇਵਾਂਗੇ ਆਪਣੇ ਆਪ ਬੇਟਾ ਕੰਮ ਸੌਖਾ ਹੋ ਜਾਊਗਾ। ਮੇਰਾ ਦੂਸਰਾ ਸਵਾਲ ਇਹ ਹੈ ਕਿ ਤੁਸੀਂ ਪਿਛਲੇ ਕੁਐਸਚਨ ਆਨਸਰ ਸੈਸ਼ਨ ਵਿੱਚ ਇੱਕ ਸਟੋਰੀ ਸੁਣਾਈ ਸੀ ਕਿ ਇੱਕ ਬੱਚਾ ਭੁੱਲ ਜਾਂਦਾ ਆਪਦੇ ਮਾਂ-ਬਾਪ ਨੂੰ ਤੇ ਉਹਨੂੰ ਛੱਡ ਕੇ ਚਲਾ ਜਾਂਦਾ ਹੈ, ਤੇ ਅਸੀਂ ਵੀ ਗੁਨੇਗਾਰ ਹਾਂ, ਤੇ ਅਸੀਂ ਵੀ ਛੱਡ ਕੇ ਚਲੇ ਗਏ ਸੀ ਤੇ ਵਾਪਿਸ ਆਉਣਾ ਚਾਹੁੰਦੇ ਹਾਂ, ਤੇ ਸਾਡੇ ਵਾਸਤੇ ਕੋਈ ਰੈੱਡ ਰਿਬਨ ਲਗਾਓਗੇ? ਬੇਟਾ ਇਹ ਨਾ ਇੱਕ ਕੀ ਕਹਿੰਦੇ ਆ, ਈਸਾਈਆਂ ਦੇ ਧਰਮ ਵਿੱਚ ਇੱਕ ਕਹਾਣੀ ਹੈਗੀ ਹੈ, ਦ ਪ੍ਰੋਡੀਗਲ ਸਨ, ਜਿੱਥੇ ਬੱਚਾ ਸੋਚਦਾ ਹੈਗਾ ਕਿ ਮੈਂ ਅੱਗੇ ਵੱਧ ਸਕਦਾ ਜੇ ਮੈਂ ਆਪਣੇ ਆਪ ਇਕੱਲਾ ਹੋਊਂਗਾ, ਔਰ ਫਿਰ ਉਹਨੂੰ ਅਹਿਸਾਸ ਹੁੰਦਾ ਹੈ ਕਿ ਇਕੱਲੇਪਨ 'ਚ ਤਾਂ ਮੈਂ ਕੁਛ ਵੀ ਨਹੀਂ ਕਰ ਸਕਦਾ, ਠੀਕ ਹੈ ਨਾ। ਸੋ ਇਸ ਕਰਕੇ ਬੇਟਾ ਵਿਛੋੜਾ ਕਦੇ ਮਾਂ-ਬਾਪ ਨਹੀਂ ਦਿੰਦੇ, ਬੱਚੇ ਦਿੰਦੇ ਆ ਬੇਟਾ। ਮਾਂ-ਬਾਪ ਤਾਂ ਜਿਵੇਂ ਜਿਵੇਂ ਬਜ਼ੁਰਗ ਹੋਈ ਜਾਂਦੇ ਆ ਨਾ, ਉਹਨਾਂ ਦਾ ਖਿਆਲ ਤਾਂ ਦੁਨੀਆ 'ਚੋਂ ਨਿਕਲ ਕੇ ਨਾ ਬੱਚਿਆਂ ਵਿੱਚ ਇਕਾਗਰ ਹੋਣਾ ਸ਼ੁਰੂ ਹੋ ਜਾਂਦਾ। ਬੱਚੇ ਜਿਵੇਂ ਜਿਵੇਂ ਵੱਡੇ ਹੁੰਦੇ ਆ, ਉਹਨਾਂ ਦਾ ਖਿਆਲ ਦੁਨੀਆ 'ਚ ਫੈਲਣਾ ਸ਼ੁਰੂ ਹੋ ਜਾਂਦਾ ਬੇਟਾ। ਸੋ ਇਸ ਕਰਕੇ ਤਾਂ ਅਹਿਸਾਸ ਦੀ ਗੱਲ ਹੈ ਬੇਟਾ। ਇਸ ਦੁਨੀਆ ਵਿੱਚ ਇਕੱਲਾ ਕੋਈ ਵੀ ਨਹੀਂ ਵੱਧ ਸਕਦਾ ਬੇਟਾ, ਕੋਈ ਵੀ ਨਹੀਂ। ਹੁਣ ਭਾਵੇਂ ਡੇਰਾ ਵੀ ਹੈ, ਆਪਾਂ ਸਾਰੇ ਨਾਲ ਚੱਲਦੇ ਹਾਂ, ਇੱਕ ਦੂਜੇ ਦਾ ਸਹਾਰਾ ਬਣਦੇ ਹਾਂ, ਤਾਂ ਆਪਾਂ ਇਹੋ ਜਿਹੀ ਅਵਸਥਾ ਵਿੱਚ ਪਹੁੰਚ ਗਏ। ਜੇ ਆਪਾਂ ਸੋਚੀਏ ਕਿ ਇੱਕ ਜਾਣਾ ਇਕੱਲਾ ਕਰ ਸਕੂਗਾ, ਕੀ ਨਿਭਾਊਗਾ ਬੇਟਾ? ਸੱਚੇ ਪਾਤਸ਼ਾਹ ਤੁਸੀਂ ਸਾਰਾ ਕੁਝ ਹੋ ਸਾਡਾ, ਸਿਰਫ ਤੁਸੀਂ। ਬੇਟਾ ਉਹ ਤਾਂ ਇੱਕ ਫੋਕਲ ਪੁਆਇੰਟ ਜਾਂ ਇੱਕ ਫੋਕਸ ਹੋ ਜਾਂਦਾ ਹੈਗਾ, ਮਗਰ ਮਿਹਨਤ ਤਾਂ ਸਾਰੇ ਹੀ ਕਰਦੇ ਆ ਨਾ। ਹੁਣ ਇੱਕ ਜਾਣਾ ਨਹੀਂ ਕਰ ਸਕਦਾ, ਜਿੰਨਾ ਮਰਜ਼ੀ ਆਪਾਂ ਲਫ਼ਜ਼ਾਂ ਦੇ ਨਾਲ ਕਹਿ ਦਈਏ, ਮਗਰ ਸਾਰੇ ਇਕੱਠੇ ਜੇ ਆਪਾਂ ਕਰਾਂਗੇ ਤਾਂ ਹੀ ਸੇਵਾ ਹੁੰਦੀ ਹੈ ਬੇਟਾ। ਇਹ ਇੱਕ ਚੇਨ ਹੈ, ਚੇਨ ਦਾ ਇੱਕ ਲਿੰਕ ਵੀ ਕੱਢ ਦਿਓ ਨਾ, ਉਹ ਸਾਰਾ ਕੁਝ ਬਿਖਰ ਜਾਂਦਾ ਹੈ। ਸੋ ਹਰੇਕ ਦਾ ਆਪਣਾ ਆਪਣਾ ਵਜੂਦ ਹੈ, ਹਰੇਕ ਦੀ ਆਪਣੀ ਆਪਣੀ ਸੇਵਾ ਹੈ ਬੇਟਾ। ਆਪਾਂ ਸਾਰੇ ਉਸ ਜ਼ਿੰਮੇਵਾਰੀ ਦੇ ਨਾਲ ਨਿਭਾਉਂਦੇ ਹਾਂ, ਇਸੇ ਕਰਕੇ ਇਹ ਕੰਮ ਇੰਨਾ ਸੌਖਾ ਚੱਲ ਰਿਹਾ। ਨਹੀਂ ਤਾਂ ਘਰ ਦੇ 4 ਜੀਅ ਨਹੀਂ ਸੰਭਾਲੇ ਜਾਂਦੇ ਬੇਟਾ। ਸੋ ਇਸ ਕਰਕੇ ਬੇਟਾ ਤੁਹਾਡੀ ਵਡਿਆਈ ਹੈ
ਕਿ ਤੁਸੀਂ ਨਾਲ ਚੱਲਦੇ ਹੋ, ਤੁਸੀਂ ਇੰਨਾ ਪਿਆਰ ਦਿਖਾਉਂਦੇ ਹੋ। ਨਹੀਂ ਸੱਚੇ ਪਾਤਸ਼ਾਹ, ਤੁਹਾਡਾ ਪਿਆਰ ਹੈ, ਤੁਸੀਂ ਚਲਾ ਰਹੇ ਹੋ ਨਾਲ। ਸਾਡੇ 'ਚ ਕੋਈ ਤਾਕਤ ਨਹੀਂ ਵੀ ਅਸੀਂ ਤੁਹਾਡੇ ਨਾਲ ਉਹ ਮੇਰਾ ਵੀ ਜਿਹੜਾ ਪਿਆਰ ਹੈ ਨਾ, ਉਹ ਤੁਹਾਡੇ ਵਿੱਚੋਂ ਲਿੱਤਾ ਮੈਂ। ਹਾਂ, ਤੁਹਾਡੇ ਵਿੱਚੋਂ ਲੈ ਕੇ ਤੁਹਾਡੇ ਉੱਤੇ ਮੈਂ ਕਰੀ ਜਾਂਦਾ ਹੈਗਾ। ਇਹ ਤੁਹਾਡਾ ਪਿਆਰ ਹੈ। ਤੁਸੀਂ ਸਾਗਰ ਹੋ ਪਿਆਰ ਗੁਰੂ ਦੇ। ਤਾਂ ਇੱਕ ਸ਼ੀਸ਼ਾ ਹੁੰਦਾ ਹੈ, ਉਹ ਸ਼ੀਸ਼ੇ ਵਿੱਚ ਰਿਫਲੈਕਸ਼ਨ ਦਿਖਾਈ ਦਿੰਦੀ ਹੈ ਨਾ। ਸੋ ਜਿੰਨਾ ਤੁਹਾਡਾ ਪਿਆਰ ਹੈ, ਉਹ ਰਿਫਲੈਕਸ਼ਨ ਦੇ ਨਾਲ ਤੁਹਾਨੂੰ ਹੀ ਮਿਲ ਜਾਂਦਾ ਹੈਗਾ। ਤੁਹਾਡੀ ਵਡਿਆਈ। ਉਹ ਮੇਰੀ ਕਾਹਦੀ ਵਡਿਆਈ ਹੈ, ਮੈਂ ਤਾਂ ਤੁਹਾਡੇ ਵਰਗਾ ਹਾਂ ਬਸ। ਸੱਚੇ ਪਾਤਸ਼ਾਹ ਇੰਨਾ ਭਜਨ ਸਿਮਰਨ ਕਰਵਾਉਣਾ, ਹਰ ਪਲ ਤੁਹਾਡਾ ਪਿਆਰ ਮਾਨ ਸਕਣ। ਬਾਬਾ ਜੀ ਤੁਹਾਡਾ ਬਹੁਤ ਬਹੁਤ ਸ਼ੁਕਰ ਹੈ, ਤੁਸੀਂ ਸੇਵਾ ਤੇ ਆਉਣ ਦਾ ਮੌਕਾ ਦਿੱਤਾ। ਬਾਬਾ ਜੀ ਮੇਰਾ ਪਹਿਲਾ ਸਵਾਲ ਇਹ ਹੈ ਕਿ ਜਦੋਂ ਸਿਮਰਨ ਤੇ ਬੈਠਨੇ ਆ ਕਿ ਧਿਆਨ ਤੇ ਕੰਸੈਂਟਰੇਟ ਕਰਨਾ ਚਾਹੀਦਾ ਜਾਂ ਪੂਰਾ ਜ਼ੋਰ ਸਿਮਰਨ ਤੇ ਰੱਖਣਾ ਚਾਹੀਦਾ? ਬੇਟਾ ਧਿਆਨ ਆਪਣੇ ਵਾਸਤੇ ਗੱਲ ਨਹੀਂ ਕਿ ਆਪਾਂ ਸਿਰਫ ਸਿਮਰਨ ਕਰ ਸਕਦੇ ਹਾਂ। ਬੇਟਾ ਧਿਆਨ ਆਪਣੇ ਆਪ ਆਊਗਾ, ਠੀਕ ਹੈ ਨਾ। ਸੋ ਸਿਮਰਨ ਦਾ ਮਕਸਦ ਹੈ ਇਕਾਗਰਤਾ, ਔਰ ਜਿਵੇਂ ਜਿਵੇਂ ਇਕਾਗਰਤਾ ਹੋਊਗੀ ਨਾ, ਆਪਣੇ ਆਪ ਧਿਆਨ ਆਊਗਾ। ਬਾਬਾ ਜੀ ਇੱਕ ਬੇਨਤੀ ਹੈ, 2 ਲਾਈਨਾਂ ਸੁਣਾਉਣਾ ਚਾਹੁੰਦਾ ਸੀ। ਹੈ 2 ਲਾਈਨਾਂ ਸੁਣਾਉਣਾ ਚਾਹੁੰਦਾ ਸੀ। ਅੱਛਾ, ਕਿਹਨੂੰ, ਮੈਨੂੰ ਕਿ ਕਿਸੇ ਹੋਰ ਨੂੰ? ਤੁਹਾਨੂੰ। ਅੱਛਾ ਠੀਕ ਹੈ। ਜਨਮ ਜਨਮ ਕਾ ਵਿਛੜਿਆ ਹਰ ਮੇਲੋ ਸੱਜਣ ਸੈਣ, ਹਰ ਤੁਧ ਬਿਨ ਖਾਕ ਰੁਲਣਾ, ਕਹੀਏ ਕਿੱਥੇ ਵੇਣ, ਨਾਨਕ ਕੀ ਬੇਨੰਤੀਆਂ ਹਰ ਸੁਰਜਣ ਦੇ ਖਾਨੇਣ, ਹਰ ਸੁਰਜਣ ਦੇ ਖਾਨੇਣ, ਜਨਮ ਜਨਮ ਕਾ ਵਿਛੜਿਆ ਹਰ ਮੇਲੋ ਸੱਜਣ ਸੈਣ, ਹਰ ਮੇਲੋ ਸੱਜਣ ਸੈਣ। ਬਹੁਤ ਸੋਹਣਾ ਬੇਟਾ, ਗਾਇਆ ਕਰੋ ਸ਼ਬਦ, ਆਵਾਜ਼ ਬਹੁਤ ਸੋਹਣੀ ਹੈ ਤੁਹਾਡੀ। ਬਾਬਾ ਜੀ ਤੁਹਾਡੇ ਸਿਵਾਏ ਕੋਈ ਨਹੀਂ ਹੈ, ਸਦਾ ਨਾਲ ਰਹਿਣਾ। ਆਪਣੇ ਚਰਨਾਂ ਨਾਲ ਜੋੜੀ ਰੱਖਣਾ ਬਾਬਾ ਜੀ। ਰਸਮ ਬਾਬਾ ਜੀ ਮੈਂ ਬਹੁਤ ਖੁਸ਼ ਹਾਂ ਕਿ ਤੁਹਾਡੇ ਕੋਲ ਆਉਣ ਦਾ ਮੌਕਾ ਮਿਲਿਆ ਬਾਬਾ ਜੀ। ਬਾਬਾ ਜੀ ਮੇਰਾ ਸਵਾਲ ਹੈ ਕਿ ਮਾਲਕ ਨੇ 2 ਹੀ ਤਰ੍ਹਾਂ ਦੇ ਇਨਸਾਨ ਬਣਾਏ ਹਨ ਧਰਤੀ 'ਤੇ, ਇੱਕ ਪੁਰਸ਼ ਅਤੇ ਇੱਕ ਇਸਤਰੀ, ਅਤੇ ਆਤਮਾਵਾਂ ਵੀ ਸੇਮ ਹੈ। ਬਾਬਾ ਜੀ ਜਦੋਂ ਗੱਦੀ ਦੇਣ ਦਾ ਟਾਈਮ ਆਉਂਦਾ ਤੇ ਪੁਰਸ਼ ਨੂੰ ਕਿਉਂ ਮਿਲਦਾ, ਇਸਤਰੀ ਨੂੰ ਕਿਉਂ ਨਹੀਂ? ਬੇਟਾ ਮਾਲਿਕ ਦੇ ਸਾਹਮਣੇ ਕੋਈ ਪੁਰਸ਼ ਨਹੀਂ ਤਾਂ ਕੋਈ ਇਸਤਰੀ ਨਹੀਂ ਗੀ। ਹਾਂਜੀ। ਉਹ ਦੇਖਦਾ ਹੈ ਕਿ ਕਿਹੜੀ ਆਤਮਾ ਹੈ ਜਿਹੜੀ ਇਹ ਜ਼ਿੰਮੇਵਾਰੀ ਨਿਭਾ ਸਕਦੀ ਹੈ ਬੇਟਾ। ਹਾਂਜੀ। ਅੱਗੇ ਉਹ ਕਿਹੋ ਜਿਹਾ ਉਹਨੇ ਸਰੀਰ ਦੇਣਾ ਹੈਗਾ, ਹਾਂਜੀ ਠੀਕ ਹੈ ਨਾ, ਇਹ ਉਹਦੇ ਉੱਤੇ ਹੈ। ਹਾਂਜੀ ਬਾਬਾ। ਹੁਣ ਜੇ ਆਪਾਂ ਆਪਣੇ ਦੇਸ਼ ਨੂੰ ਦੇਖੀਏ, ਬਥੇਰੀਆਂ ਔਰਤਾਂ ਹੈਗੀਆਂ ਜਿਹੜੀਆਂ ਸੰਤ ਹੈਗੀਆਂ, ਜਿਹੜੀਆਂ ਰੂਹਾਨੀਅਤ ਦੇ ਰਸਤੇ ਦੇ ਉੱਤੇ ਚੱਲ ਰਹੀਆਂ। ਹਾਂਜੀ ਬਾਬਾ। ਆਪਾਂ ਕਿਉਂ ਇਹਨਾਂ ਚੀਜ਼ਾਂ 'ਚ ਪੈਂਦੇ ਹਾਂ? ਸਾਡਾ ਮਕਸਦ ਕੀ ਹੈ ਬੇਟਾ? ਸਾਡਾ ਮਕਸਦ ਰੂਹਾਨੀਅਤ ਹੈ। ਹਾਂਜੀ ਬਾਬਾ। ਠੀਕ ਹੈ ਨਾ। ਹਰੇਕ ਚੀਜ਼ ਲੋੜ ਦੇ ਨਾਲ ਚੱਲਦੀ ਹੈ। ਜਿਸ ਚੀਜ਼ ਦੀ ਮੈਨੂੰ ਲੋੜ ਹੈਗੀ ਹੈ ਮੈਂ ਉਹਦੀ ਤਰਫ ਵਧੂੰਗਾ। ਹਾਂਜੀ। ਹੁਣ ਜਦੋਂ ਆਪਾਂ ਬੱਚੇ ਨੂੰ ਸਕੂਲ ਵਿੱਚ ਪੜ੍ਹਾਉਣ ਜਾਂਦੇ ਹਾਂ, ਕਿ ਪਹਿਲਾਂ ਆਪਾਂ ਦੇਖਦੇ ਹਾਂ ਕਿ ਜਿਹੜਾ ਟੀਚਰ ਹੈ ਉਹ ਇਸਤਰੀ ਹੈ, ਆਦਮੀ ਹੈ, ਮਜ਼ਹਬ ਕਿਹੜਾ ਹੈ, ਜ਼ਾਤ ਕਿਹੜਾ। ਸਾਡਾ ਤਾਲੁਕ ਤਾਂ ਗਿਆਨ ਦੇ ਨਾਲ ਹੈ। ਹਾਂਜੀ ਬਾਬਾ। ਸੋ ਆਪਾਂ ਕਾਹਨੂੰ ਇਹਨਾਂ ਚੀਜ਼ਾਂ 'ਚ ਪੈਂਦੇ ਹਾਂ? ਬਾਬਾ ਜੀ ਨਾਮਦਾਨ ਦੀ ਬਖਸ਼ਿਸ਼ ਦਿਓ, ਪਰਿਵਾਰ ਤੇ ਦਇਆ ਮਿਹਰ ਬਣਾਈ।